ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਤੁਹਾਡਾ ਗੁਰਲਾਲ ਫੇਰ ਹਾਜ਼ਰ ਪ੍ਰੋਗਰਾਮ ਓਪਨ ਪਲੇਟਫਾਰਮ ਲੈ ਕੇ ਜਸ ਪੰਜਾਬੀ ਤੇ ਦਰਸ਼ਕੋ ਮੈਂ ਹਾਜ਼ਰ ਹੁੰਨਾ ਤੁਹਾਡੇ ਰੂਬਰੂ ਟਿਊਜ਼ਡੇ ਵੈਂਸਡੇ ਥਰਸਡੇ ਸ਼ਾਮ ਨੂੰ 9 ਵਜੇ ਪੈਸੀਫਿਕ ਟਾਈਮ ਸਾਡੇ ਕੈਲੀਫੋਰਨੀਆ ਸਟੂਡੀਓ ਤੋਂ ਦਰਸ਼ਕੋ ਗੱਲ ਉੱਥੇ ਹੀ ਹੈ ਕਿ ਸਾਰ ਤੋਂ ਪਹਿਲਾਂ ਤਾਂ ਗੱਲਾਂ ਬਹੁਤ ਨੇ ਪਰ ਸਾਰ ਤੋਂ ਪਹਿਲਾਂ ਜਿਹੜੀ ਦੁੱਖਦਾਈ ਘਟਨਾ ਵਾਪਰ ਗਈ ਹੈ ਇੱਕ ਪੰਜਾਬੀ ਗਾਇਕੀ ਦਾ ਸੁਪਰ ਸਟਾਰ ਚਮਕਦਾ ਸਿਤਾਰਾ ਸਰਦੂਲ ਸਿਕੰਦਰ 60 ਸਾਲਾਂ ਦੀ ਉਮਰ ਦੇ ਵਿੱਚ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸਵੇਰੇ ਜਦੋਂ ਉੱਠੇ ਜਾਂ ਅਰਲੀ ਮਾਰਨਿੰਗ ਜਦੋਂ ਇਹ ਸੂਚਨਾ ਮਿਲੀ ਬਹੁਤ ਦੁੱਖ ਲੱਗਾ ਬਹੁਤ ਹੀ ਜ਼ਿਆਦਾ ਅਤੇ ਆਪਾਂ ਅਨੁਮਾਨ ਲਗਾ ਸਕਦੇ ਹਾਂ ਕਿ ਆਪਾਂ ਇਸ ਗੱਲੋਂ ਲਾ ਸਕਦੇ ਕਿ ਉਸ ਉਹਦੀ ਫੈਮਿਲੀ ਦਾ ਕੀ ਹਾਲ ਹੁੰਦਾ ਹੋਊਗਾ ਆਪਾਂ ਤਾਂ ਧਰਵਾਸ ਦੇ ਕੇ ਅੱਗੇ ਵੱਧ ਜਾਂਦੇ ਹਾਂ ਪਰ ਦਰਸ਼ਕੋ ਇਹ ਜਿਹੜਾ ਘਾਟਾ ਇਕੱਲੀ ਉਹਦੀ ਫੈਮਿਲੀ ਨੂੰ ਨਹੀਂ ਪੂਰੇ ਪੰਜਾਬੀ ਕਿੱਤੇ ਨੂੰ ਚਾਹੇ ਉਹ ਪੰਜਾਬੀ ਪਾਕਿਸਤਾਨ ਦਾ ਏਰੀਆ ਹੋਵੇ ਚਾਹੇ ਆਪਣਾ ਹੋਵੇ ਜਾਂ ਪੰਜਾਬੀਅਤ ਕਿਤੇ ਵੀ ਵਿਦੇਸ਼ਾਂ 'ਚ ਵੱਸਦੀ ਹੋਵੇ ਇਹ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਆਪਾਂ ਨੂੰ ਪਿਆ ਅਸੀਂ ਅਰਦਾਸ ਕਰਦੇ ਹਾਂ ਅਦਾਰਾ ਜਸ ਪੰਜਾਬੀ ਅਤੇ ਮੈਂ ਅਰਦਾਸ ਕਰਦੇ ਵਾਹਿਗੁਰੂ ਵਿਛੜੀ ਆਤਮਾ ਨੂੰ ਆਪਦੇ ਚਰਨਾਂ 'ਚ ਵਾਸਾ ਦੇਵੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਸਮਰੱਥਾ ਬਖਸ਼ੇ ਦਰਸ਼ਕੋ ਕੱਲ੍ਹ ਤੋਂ ਲੈ ਕੇ ਅੱਜ ਤੱਕ ਬਹੁਤ ਕੁਛ ਹੋਇਆ ਕਿਸਾਨ ਅੰਦੋਲਨ 'ਚ ਵੀ ਅਤੇ ਹੋਰ ਵੀ ਬਹੁਤ ਅਹਿਮ ਖਬਰਾਂ ਹੋਈਆਂ ਜਿੱਥੇ ਇੱਕ ਦੋ ਜਗ੍ਹਾ ਨਹੀਂ ਤਿੰਨ ਜਗ੍ਹਾ ਇਨਸਾਨੀਅਤ ਸ਼ਰਮਸ਼ਾਰ ਵੀ ਹੋਈ ਉਹ ਵੀ ਗੱਲ ਕਰਾਂਗੇ ਪਰ ਮੈਂ ਸਾਰ ਤੋਂ ਪਹਿਲਾਂ ਗੱਲ ਕਰਦਾ ਕਿ ਜਿਹੜੇ ਬੱਚੇ ਇੱਥੇ ਛੋਟੇ ਹੁੰਦੇ ਆ ਗਏ ਜਾਂ ਜਿਹੜੇ ਬੱਚੇ ਇੱਥੋਂ ਦੇ ਬੋਰ ਨੇ ਉਹਨਾਂ ਦੀਆਂ ਤਿੰਨਾਂ ਚਾਰਾਂ ਦੀਆਂ ਮੈਨੂੰ ਕੱਲ੍ਹ ਦੀਆਂ ਕਾਲਾਂ ਆਈਆਂ ਕਿ ਇੰਡੀਆ 70-80-70-72 ਸਾਲਾਂ ਤੋਂ ਆਜ਼ਾਦ ਹੈ ਜਦੋਂ ਹੋਇਆ ਸੀ ਉਦੋਂ ਇੰਨੀ ਪ੍ਰੋਡਕਸ਼ਨ ਹੈ ਨਹੀਂ ਸੀ ਅਨਾਜ ਦੀ ਹੁਣ ਇੰਨੀ ਜ਼ਿਆਦਾ ਆ ਅਤੇ ਗੌਰਮੈਂਟ ਉਦੋਂ ਇੰਨਾ ਪ੍ਰਾਈਸ ਨਹੀਂ ਦਿੰਦੀ ਸੀ ਹੁਣ ਫਿਰ ਵੀ MSP ਤੋਂ ਉੱਪਰ ਮਿਲ ਰਿਹਾ ਆ MSP ਦੇ ਬਰਾਬਰ ਮਿਲ ਰਿਹਾ ਜਦੋਂ ਕੰਪੈਰੀਜ਼ਨ ਕਰੀਏ ਤਾਂ ਬੜਾ ਔਖਾ ਹੋਇਆ ਉਹਨਾਂ ਨੂੰ ਐਕਸਪਲੇਨ ਕਰਨਾ ਅਤੇ ਮੈਂ ਉਹ ਜਿਹੜੇ ਜਿਹੜੀ ਸਾਰੀ ਡੀਟੇਲਸ ਆ ਫਿਰ ਮੈਂ ਉਹ 'ਤੇ ਟਾਈਮ ਸਪੈਂਡ ਕੀਤਾ ਅਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗਾ ਦੋ ਤਿੰਨ ਕੁਐਸਚਨ ਹੋਰ ਨਾਲ ਜੁੜਦੇ ਨੇ ਖਾਸ ਕਰਕੇ ਜੇ ਇੱਕ ਮੈਂ ਲੇਖ ਪੜ੍ਹ ਰਿਹਾ ਸੀਗਾ ਇੱਕ ਜਿਹੜਾ ਡੀਟੇਲਸ ਗਿਆ ਦਵਿੰਦਰ ਸ਼ਰਮਾ ਜੀ ਦੀ ਉਹ ਵੀ ਇਹਦੇ ਨਾਲ ਜੁੜਦੀ ਤਾਂ ਉਹਦੇ ਨਾਲ ਦੋ ਤਿੰਨ ਕੁਐਸਚਨ ਖੜ੍ਹੇ ਹੋ ਜਾਂਦੇ ਔਰ ਤੁਸੀਂ ਵੀ ਆਪਦੇ ਵਿਚਾਰ ਉਹਨਾਂ ਕੁਐਸਚਨਾਂ 'ਤੇ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ ਫੋਨ ਕਰਕੇ ਮੈਂ ਚੱਲਦਾ ਜੀ 1947 ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸਾਨੂੰ ਆਜ਼ਾਦੀ ਮਿਲੀ ਸੀ ਪਾਕਿਸਤਾਨ ਇੱਕ ਨਵਾਂ ਦੇਸ਼ ਅੱਡ ਹੋ ਕੇ ਨਵਾਂ ਦੇਸ਼ ਬਣਿਆ ਸੀਗਾ ਦਰਸ਼ਕੋ ਉਸ ਵੇਲੇ ਸਿਰਫ ਅਤੇ ਸਿਰਫ ਸਾਡੇ ਭਾਰਤ ਦੇਸ਼ ਦੇ ਵਿੱਚ 5 ਲੱਖ ਟਨ ਜਿਹੜਾ ਅਨਾਜ ਪੈਦਾ ਹੁੰਦਾ ਸੀ ਜਿਹੜਾ ਕਿ ਉਸ ਵੇਲੇ ਦੀ ਪਾਪੂਲੇਸ਼ਨ ਜਿਹੜੀ ਇੰਡੀਆ ਦੀ 30-32 ਕਰੋੜ ਸੀਗੀ ਉਸ ਵੇਲੇ ਦੀ ਪਾਪੂਲੇਸ਼ਨ ਵਾਸਤੇ ਵੀ ਇਨਫ ਨਹੀਂ ਸੀ ਬਾਹਰੋਂ ਮੰਗਾਉਣਾ ਪੈਂਦਾ ਸੀਗਾ ਉਸ ਵੇਲੇ ਦੀ ਪਾਪੂਲੇਸ਼ਨ ਨੂੰ 30-32 ਕਰੋੜ ਜਿਹੜੀ ਪਾਪੂਲੇਸ਼ਨ ਸੀ ਉਹਨੂੰ 5 ਲੱਖ ਟਨ ਅਨਾਜ ਪੂਰਾ ਨਹੀਂ ਸੀ ਆਉਂਦਾ ਗੌਰਮੈਂਟਾਂ ਨੇ ਬਹੁਤ ਫੋਕਸ ਕੀਤਾ 1950 'ਚ ਪੰਚਵਰਸੀ ਯੋਜਨਾ ਲੈ ਲਓ 1960 ਦੇ ਵਿੱਚ ਤੁਸੀਂ ਡੈਮ ਬਣਾਉਣੇ ਕੈਨਾਲ ਸਿਸਟਮ ਨੂੰ ਡਿਵੈਲਪ ਕਰਨਾ ਉਦੋਂ ਬਾਅਦ 70 ਅਰਲੀ 70s ਦੇ ਵਿੱਚ ਚੰਗੇ ਸੀਡਸ ਜਿਹੜੇ ਬਾਹਰੋਂ ਇੰਪੋਰਟ ਕਰਨੇ ਕਰਦੇ ਕਰਾਉਂਦਿਆਂ 1990 ਤੱਕ ਸਾਡੀ ਕਿਸਾਨੀ ਪੂਰੇ ਭਾਰਤ ਦੀ 170 ਲੱਖ ਟਨ ਅਨਾਜ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਬਹੁਤ ਚੰਗੀ ਗੱਲ ਹੈ ਅਸੀਂ ਚੰਗਾ ਆਪਦੇ ਆਪ ਨੂੰ ਡਿਵੈਲਪ ਵੀ ਕੀਤਾ ਸਰਕਾਰਾਂ ਨੇ ਬਹੁਤ ਫੋਕਸ ਰੱਖਿਆ ਖੇਤੀ ਨੂੰ ਪਰ ਗੱਲ ਇਹ ਕਿ ਉਸ ਦੇ ਸੇਮ ਟਾਈਮ ਸਾਡੀ ਪਾਪੂਲੇਸ਼ਨ ਵੀ ਵੱਧ ਰਹੀ ਸੀ ਕਿੱਥੇ 30-32 ਕਰੋੜ ਪਾਪੂਲੇਸ਼ਨ ਸੀ ਉਸ ਟਾਈਮ ਅਤੇ ਇਸ ਟਾਈਮ ਆਪਾਂ 137-138 ਕਰੋੜ ਨੂੰ ਪਹੁੰਚਣ ਵਾਲੇ ਹਾਂ ਔਰ ਬਹੁਤ ਛੇਤੀ ਮੈਨੂੰ ਲੱਗਦਾ ਕਿ ਇੰਡੀਆ ਜਿਹੜਾ ਹੈ ਵਰਲਡ ਦਾ ਸਭ ਤੋਂ ਵੱਡਾ ਪਾਪੂਲੇਸ਼ਨ ਵਾਲਾ ਕੰਟਰੀ ਹੋਊਗਾ ਕਿਉਂਕਿ ਚਾਈਨਾ ਨੇ ਕਾਫੀ ਰੋਕ ਲਗਾਈ ਹੋਈ ਹੈ ਗੱਲ ਇਹਨਾਂ ਅੰਕੜਿਆਂ 'ਤੇ ਕਰਦੇ ਕਿ ਉਸ ਵੇਲੇ 5 ਲੱਖ ਟਨ ਵੀ ਪੂਰਾ ਨਹੀਂ ਸੀ ਇਸ ਟਾਈਮ 170 ਲੱਖ ਟਨ ਹੈ ਫਿਰ ਵੀ ਕਿਸਾਨਾਂ ਦੀਆਂ ਪ੍ਰੋਬਲਮਾਂ ਬਹੁਤ ਹੋ ਰਹੀਆਂ ਕਿਉਂ ਹੋ ਰਹੀਆਂ ਕਿਉਂਕਿ 1990 ਤੋਂ ਬਾਅਦ ਆਪਾਂ ਕਿਸੇ ਇੱਕ ਸਰਕਾਰ ਨੂੰ ਬਲੇਮ ਨਹੀਂ ਦੇ ਸਕਦੇ 1990 ਤੋਂ ਬਾਅਦ ਬਹੁਤ ਸਰਕਾਰਾਂ ਆਈਆਂ ਚਾਹੇ ਕਾਂਗਰਸ ਦੀ PV ਨਰਸਿਮਹਾ ਰਾਵ ਦੀ ਹੋਵੇ ਚਾਹੇ HD ਦੇਵਗੌੜਾ ਦੀ ਹੋਵੇ ਉਸ ਤੋਂ ਬਾਅਦ ਵਾਜਪੇਈ ਸਾਹਿਬ ਆਏ ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਜੀ ਆਏ ਉਸ ਤੋਂ ਬਾਅਦ ਨਰਿੰਦਰ ਮੋਦੀ ਜੀ ਨੇ ਕਿਸੇ ਵੀ ਸਰਕਾਰਾਂ ਨੇ ਉਹਨੂੰ ਫੋਕਸ ਕਰਨਾ ਛੱਡ ਦਿੱਤਾ ਪੂਰੇ ਖੇਤੀ ਸੈਕਟਰ ਨੂੰ ਫੋਕਸ ਕਰਨਾ ਛੱਡ ਦਿੱਤਾ ਪਰ ਸੋਚਣ ਵਾਲੀ ਗੱਲ ਇਹ ਹੋਊਗੀ ਕਿ ਜਿਹੜੀ ਰੋਟੀ ਬਣਨੀ ਉਹ ਕਣਕ ਨਾਲ ਹੀ ਬਣਨੀ ਹੈ ਉਹ ਕਣਕ ਖੇਤਾਂ ਵਿੱਚ ਹੀ ਹੋਣੀ ਆ ਪ੍ਰਾਈਵੇਟ ਸੈਕਟਰ 'ਚ ਅਸੀਂ ਪਲਾਸਟਿਕ ਡਿਵੈਲਪ ਕਰਕੇ ਅਸੀਂ ਟੈਕਨੋਲੋਜੀ ਡਿਵੈਲਪ ਕਰਕੇ ਸਾਡੇ ਆਈਪੈਡ ਬਣਾ ਸਕਦੇ ਹਾਂ ਲੜਾਕੂ ਜਹਾਜ਼ ਬਣਾ ਸਕਦੇ ਹਾਂ ਕੰਪਿਊਟਰ ਕਰ ਸਕਦੇ ਪਰ ਰੋਟੀ ਜਿਹੜੇ ਹਰੇਕ ਇਨਸਾਨ ਦੀ ਲੋੜ ਹੈ ਉਹ ਖੇਤਾਂ 'ਚੋਂ ਹੀ ਆਉਣੀ ਆ ਪਰ ਉਹਨੂੰ ਅਣਗਹਿਲਾ ਕਿਉਂ ਕੀਤਾ ਗਿਆ ਹੁਣ ਮੇਰੇ ਖਿਆਲ ਬੱਚਿਆਂ ਨੂੰ ਥੋੜ੍ਹੀ ਸਮਝ ਆ ਗਈ ਹੋਊਗੀ ਵੀ ਕੀ ਸਿਸਟਮ ਹੈ ਹੁਣ ਉਸ ਤੋਂ ਬਾਅਦ ਇੱਕ ਹੋਰ ਗੱਲ ਹੋਈ ਕਿ
ਜਿਹੜਾ ਕਿ ਤੁਸੀਂ ਦਵਿੰਦਰ ਸ਼ਰਮਾ ਜੀ ਦੀ ਅੱਜ ਖਾਸ ਕਰਕੇ ਜੇ ਤੁਸੀਂ ਉਹਨਾਂ ਨੇ ਕਾਫੀ ਚਿਰਾਂ ਤੋਂ ਗੂਗਲ ਤੇ ਡਾਊਨਲੋਡ ਕੀਤੀ ਹੋਈ ਆ ਉਹਨਾਂ ਦੀ ਇੱਕ ਰਿਪੋਰਟ ਪੜੋ ਕਿ ਉਸ ਟਾਈਮ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਨੂੰ ਕੀ ਮਿਲਦਾ ਸੀ ਤੇ ਅੱਜ ਕੀ ਮਿਲਦਾ ਤੇ ਜੇ ਆਪਾਂ ਕਿਸਾਨ ਦੀ ਆਮਦਨ ਦੀ ਗੱਲ ਕਰੀਏ ਉਹ ਕਿੰਨੀ ਡਾਊਨ ਚਲੇਗੀ ਈਵਨ ਦੋ ਅਸੀਂ ਅਨਾਜ ਬਹੁਤ ਜ਼ਿਆਦਾ ਪੈਦਾ ਕਰ ਰਹੇ ਹਾਂ ਗੱਲ ਇਹ ਨਹੀਂ ਗੀ ਗੱਲ ਹੈ ਉਸ ਤੋਂ ਬਾਅਦ ਹੋਰ ਬਣੀ ਉਹਨਾਂ ਨੇ ਵੀ ਲਿਖਿਆ ਤੇ ਮੈਂ ਵੀ ਫਿਰ ਬਾਅਦ 'ਚ ਖੋਜ ਕੀਤੀ ਇੱਕ ਸਾਈਨਾਥ ਰਿਪੋਰਟ ਵੀ ਹਨ ਸਵਾਮੀਨਾਥ ਨਹੀਂ ਸਾਈਨਾਥ ਉਹ ਉਹਨਾਂ ਦੇ ਵਿੱਚ ਵੀ ਕਿ ਟੋਟਲ ਇੰਡੀਆ ਦੇ ਵਿੱਚ 100% ਜੇ ਅਨਾਜ ਜਿਹੜਾ ਪੈਦਾ ਹੁੰਦਾ ਟੋਟਲ ਉਹਦੇ ਵਿੱਚੋਂ ਸਿਰਫ ਤੇ ਸਿਰਫ 6% ਅਨਾਜ ਹੀ MSP ਤੇ ਖਰੀਦਿਆ ਜਾਂਦਾ ਹੈ MSP ਮੀਨ ਮਿਨੀਮਮ ਸਪੋਰਟ ਪ੍ਰਾਈਸ ਦੇ ਵਿੱਚ ਉਹ ਵੀ MSP ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਨਹੀਂ ਜੋ MSP ਹੋਰ ਕਿਸੇ ਫਾਰਮੂਲੇ ਦੇ ਹਿਸਾਬ ਨਾਲ ਸੈੱਟ ਹੋਇਆ ਬਾਕੀ 94% ਜਿਹੜਾ ਅਨਾਜ ਹੈ ਉਹ ਪ੍ਰਾਈਵੇਟ ਸੈਕਟਰ ਵਾਲੇ ਉੱਦਾਂ ਹੀ ਖਰੀਦ ਲੈਂਦੇ ਨੇ ਕਿਉਂ ਖਰੀਦ ਲੈਂਦੇ ਨੇ ਕਿਉਂਕਿ APMC ਮੰਡੀਆਂ ਨਹੀਂ ਹੈ ਕਰੀਬ 30,000 ਦੇ ਕਰੀਬ APMC ਮੰਡੀਆਂ ਨੇ ਜਿਹੜੀਆਂ ਜ਼ਿਆਦਾਤਰ ਪੰਜਾਬ ਅਤੇ ਹਰਿਆਣਾ ਦੇ ਵਿੱਚ ਹੈ ਕੁਛ ਸ਼ਾਇਦ ਰਾਜਸਥਾਨ ਅਤੇ ਪੱਛਮੀ ਉੱਤਰ ਪ੍ਰਦੇਸ਼ 'ਚ ਹੋਣ ਪਰ ਜ਼ਿਆਦਾਤਰ ਜਿਹੜਾ ਫੈਡਰਲ ਸਟਰਕਚਰ ਜਿਹੜਾ ਬੜਾ ਸਟਰੋਂਗ ਸਿਸਟਮ ਡਿਵੈਲਪ ਹੋਇਆ ਉਹ ਪੰਜਾਬ ਹਰਿਆਣੇ ਦੇ ਵਿੱਚ ਹੀ ਹੈ ਬਾਕੀ ਕਿਤੇ ਵੀ ਨਹੀਂ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਰਿਚ ਕਿਸਾਨ ਹੈ ਉਹ ਤਾਂ ਮੇਰੇ ਖਿਆਲ 1-2% ਹੀ ਹੋਣਾ ਤੁਸੀਂ ਆ ਜਾਓ ਹਾਇਰ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਜਾਂ ਮਿਡਲ ਕਲਾਸ ਜਾਂ ਫਿਰ ਗਰੀਬ ਕਿਸਾਨ ਹਰੇਕ ਨੂੰ ਪੈਸੇ ਦੀ ਲੋੜ ਹੁੰਦੀ ਹੈ ਉਹ ਵੇਟ ਕਰਦਾ ਕਦੋਂ 6 ਮਹੀਨੇ ਸਾਡੇ ਪੂਰੇ ਹੋਣ ਕਦੋਂ ਅਸੀਂ ਫਸਲ ਸਿੱਟੀਏ ਅਤੇ ਪੈਸੇ ਚੱਕੀਏ ਕਿਉਂਕਿ ਪਰਿਵਾਰਾਂ ਦੀਆਂ ਲੋੜਾਂ ਹੁੰਦੀਆਂ ਨੇ ਦਰਸ਼ਕੋ ਗੱਲ ਇਹ ਵੀ ਨਹੀਂ ਗੀ ਜਦੋਂ ਉਹ ਮੈਂ ਜਿਹੜੀ ਗੱਲ 'ਤੇ ਤੁਹਾਨੂੰ ਲਿਆਉਣਾ ਚਾਹੁੰਦਾ ਕਿ ਜਿੱਥੇ APMC ਮੰਡੀਆਂ ਨਹੀਂ ਗੀਆਂ ਉੱਥੇ ਪ੍ਰਾਈਵੇਟ ਸੈਕਟਰ ਦੇ ਜਿਹੜੇ ਆਉਂਦੇ ਆ ਹੁਣ ਤੁਸੀਂ ਉੱਤਰਾਖੰਡ ਚਲੇ ਜਾਓ ਝਾਰਖੰਡ ਚਲੇ ਜਾਓ ਛੱਤੀਸਗੜ੍ਹ ਬਿਹਾਰ ਉਹਨਾਂ ਉੱਥੇ APMC ਮੰਡੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਉੱਥੇ ਫਿਰ ਜਦੋਂ ਜ਼ਰੂਰਤਮੰਦ ਕਿਸਾਨ ਹੁੰਦਾ ਹੈ ਉਹ ਲੈ ਕੇ ਟਰਾਲੀ ਆਪਦੀ ਆਉਂਦਾ ਹੈ ਕਿਉਂ ਕਿਉਂਕਿ ਉਹਨੂੰ ਜਿੰਨੇ ਪੈਸੇ ਮਿਲੇ ਉਹਨੇ ਵੇਚ ਦੇਣੀ ਕਿਉਂਕਿ ਉਹਨਾਂ ਨੂੰ ਉਹ ਪੈਸੇ ਦੀ ਲੋੜ ਹੁੰਦੀ ਹੈ ਨਾ ਕੁਐਸਚਨ ਇਸ ਤੋਂ ਬਾਅਦ ਇੱਕ ਜਿਹੜੀ ਘਟਨਾ ਪਿਛਲੇ 24 ਘੰਟਿਆਂ 'ਚ ਬੜੇ ਹੀ ਵੱਡੇ ਕਿਸਾਨ ਨੇ ਤਰਕੇਸ਼ ਟਿਕੈਤ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜੀ 40,000 ਟਰੈਕਟਰ ਲੈ ਕੇ ਪਾਰਲੀਮੈਂਟ ਕੋਲ ਜਾਵਾਂਗੇ ਉੱਥੇ ਘੇਰਾ ਪਾਵਾਂਗੇ ਜਾਂ ਫਿਰ ਇੰਡੀਆ ਗੇਟ ਦੇ ਆਲੇ ਦੁਆਲੇ ਅਸੀਂ ਖੇਤੀ ਕਰਾਂਗੇ ਉਹਨਾਂ ਦਾ ਤਾਂ ਸਿਰਫ ਕਹਿਣਾ ਹੀ ਉਹਨਾਂ ਨੇ ਇੱਕ ਗੱਲ ਪਹਿਲਾਂ ਵੀ ਕਹੀ ਸੀਗੀ ਕਿ ਅਸੀਂ ਅੱਗ ਲਾਵਾਂਗੇ ਤਾਂ ਕਿਤੇ ਇੱਕਾ ਦੁੱਕਾ ਘਟਨਾ ਈਵਨ ਪਿਛਲੇ 24 ਘੰਟਿਆਂ ਦੇ ਵਿੱਚ ਵੀ ਇੱਕਾ ਦੁੱਕਾ ਘਟਨਾ ਹੋਰ ਵਾਪਰ ਗਈਆਂ ਐਡੇ ਵੱਡੇ ਨੇਤਾ ਇੱਕ ਵਾਰੀ ਮੂੰਹ ਕੱਢ ਦਿੰਦੇ ਆ ਪਰ ਜਦੋਂ ਐਡਾ ਵੱਡਾ ਅੰਦੋਲਨ ਚੱਲ ਰਿਹਾ ਹੋਵੇ ਇੰਨੀ ਜ਼ਿਆਦਾ ਸੰਖਿਆ ਦੇ ਵਿੱਚ ਯੂਥ ਇਕੱਠਾ ਹੋਇਆ ਹੋਵੇ ਜੇ ਉਹ ਉੱਧਰ ਨੂੰ ਮੂੰਹ ਕਰ ਲੈਣ ਜਿਹੜਾ ਕਿ ਵਿਜ਼ੀਬਲ ਜੇ ਤੁਸੀਂ ਲੌਂਗ ਟਰਮਸ ਦੇਖੋ ਕਿ ਜੇ ਤੁਸੀਂ ਦੇਖੋ ਕਿ ਦੂਰ ਤੋਂ ਹੀ ਉਹ ਇੰਪੋਸੀਬਲ ਆ ਉਹਦੇ ਨਾਲ ਕੋਈ ਸਲਿਊਸ਼ਨ ਤਾਂ ਨਿਕਲਣਾ ਨਹੀਂ ਬਲਕਿ ਅੰਦੋਲਨ ਨੂੰ ਢਾਹ ਜ਼ਰੂਰ ਲੱਗੂਗੀ ਹੁਣ ਇਹ 'ਚੋਂ ਜਿਹੜੀਆਂ 3 ਗੱਲਾਂ ਮੈਂ ਤੁਹਾਨੂੰ ਦੱਸੀਆਂ ਦਰਸ਼ਕੋ ਉਹਦੇ ਵਿੱਚ 3 ਕੁਐਸਚਨ ਵੱਡੇ ਖੜ੍ਹੇ ਹੋ ਜਾਂਦੇ ਹੈ ਕਿ ਰਕੇਸ਼ ਟਿਕੈਤ ਨੂੰ ਇਹ ਕਹਿਣਾ ਕਿੱਥੋਂ ਕੁ ਤੱਕ ਸਾਰਥਕ ਹੈਗਾ ਕਿ ਆਪਾਂ ਕਰਾਂਗੇ ਕਿਉਂਕਿ ਅੰਦੋਲਨ ਬਹੁਤ ਵੱਡੇ ਲੈਵਲ ਜਨ ਅੰਦੋਲਨ ਬਣ ਚੁੱਕਾ ਜਿੱਥੇ ਕਿ ਬਹੁਤ ਵੱਡਾ ਯੂਥ ਦਿੱਲੀ ਦੀਆਂ ਬਰੂਹਾਂ 'ਤੇ ਬੈਠਾ ਹੈ ਦੂਸਰਾ ਜਿਹੜਾ ਮੈਂ ਕਹਿ ਰਿਹਾ ਸੀ ਕਿ ਅਸੀਂ 170 ਲੱਖ ਟਨ ਅਨਾਜ ਪੈਦਾ ਕਰਕੇ ਵੀ ਕਿਸਾਨ ਦੀ ਹਾਲਾਤ ਇੰਨੀ ਬਦਤਰ ਕਿਉਂ ਹੈ ਔਰ ਕਿਉਂ ਉਹ ਦਿੱਲੀ ਦੀ ਬਰੂਹਾਂ 'ਤੇ ਬੈਠਾ ਕਿਉਂ ਕਿਉਂਕਿ 1990 ਤੋਂ ਬਾਅਦ ਸਰਕਾਰਾਂ ਨੇ ਖੇਤੀ 'ਤੇ ਫੋਕਸ ਕਰਨਾ ਛੱਡ ਦਿੱਤਾ ਸੀ ਦਰਸ਼ਕੋ ਕਿਉਂ ਛੱਡ ਦਿੱਤਾ ਇਹ ਕੁਐਸਚਨ ਹੈਗਾ ਆ ਉਸ ਤੋਂ ਬਾਅਦ ਤੀਸਰਾ ਜਿਹੜਾ 94% ਜਿਹੜੀ ਫਸਲ ਦੀ ਖਰੀਦ ਹੋਣੀ ਹੈ ਵਿਦਆਊਟ MSP ਉਹਦੇ ਵਿੱਚ ਤਾਂ ਕਿਸਾਨ ਦੱਬਦਾ ਹੀ ਜਾ ਰਿਹਾ ਹੈ ਉਸ ਤੋਂ ਬਾਅਦ ਅੱਜ ਦੀ ਜਿਹੜੀ ਸਿਚੁਏਸ਼ਨ ਹੈ 3 ਕਾਨੂੰਨ ਲਾਗੂ ਹੋਣ ਤੋਂ ਬਾਅਦ ਜਦੋਂ ਸੰਸਦ ਦੇ ਵਿੱਚ ਕੋਈ ਬਹਿਸ ਹੁੰਦੀ ਹੈ ਉਸ ਤੋਂ ਬਾਅਦ ਮਾਨਯੋਗ ਪ੍ਰਧਾਨ ਮੰਤਰੀ ਜੀ ਮਾਨਯੋਗ ਕ੍ਰਿਸ਼ੀ ਮੰਤਰੀ ਜੀ ਮਾਨਯੋਗ ਹੋਮ ਮਿਨਿਸਟਰ ਜੀ ਵੀ ਇਹੀ ਕਹਿੰਦੇ ਆ ਕਿ MSP ਥੀ MSP ਰਹੇਗੀ ਉਹ ਕਿਹੜੇ ਬੇਸ 'ਤੇ ਕਹਿੰਦੇ ਜਦੋਂ ਕਿ ਪੂਰੇ ਦੇਸ਼ ਦੇ ਵਿੱਚ 94% ਜਿਹੜੀ ਫਸਲ ਹੈ ਵਿਦਆਊਟ MSP ਤੋਂ ਖਰੀਦੀ ਜਾਂਦੀ ਹੈ ਇਹ 3 ਕੁਐਸਚਨ ਖੜ੍ਹੇ ਹੋ ਜਾਂਦੇ ਆ ਤੁਸੀਂ ਆਪਦਾ ਵਿਚਾਰ ਜ਼ਰੂਰ ਸਾਂਝਾ ਕਰੋ ਆਪਦੀ ਗੱਲ ਕਰਕੇ ਦਰਸ਼ਕੋ ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਦਾ ਸੀਗਾ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਵਿੱਚ ਮਹਾਂਪੰਚਾਇਤਾਂ ਹੋ ਰਹੀਆਂ ਨੇ ਉਸ ਤੋਂ ਬਾਅਦ ਜਿਹੜੇ ਟਿੱਕਰੀ ਬਾਰਡਰ ਦੇ ਉੱਤੇ ਖਾਸ ਕਰਕੇ ਦਿੱਲੀ ਪੁਲਿਸ ਵੱਲੋਂ ਇੱਕ ਬੋਰਡ ਲਗਾਏ ਗਏ ਸੀ ਕਿ ਤੁਸੀਂ ਮਜਮਾ ਜਾਂ ਡਰਾਮਾ ਕਿਉਂ ਲਾਇਆ ਹੋਇਆ ਉਹ ਕਾਫੀ ਹੱਦ ਤੱਕ ਉਖਾੜ ਲਏ ਗਏ ਨੇ ਇਹ ਪਿਛਲੀ 24 ਘੰਟਿਆਂ ਦੀ ਅਪਡੇਟ ਹੈ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ
ਜੋ ਵੀ ਹਦਾਇਤਾਂ ਆਉਂਦੀਆਂ ਨੇ ਅਸੀਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ, ਪਰ ਸਾਡਾ ਕੋਈ ਮਤਲਬ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਅਸੀਂ ਇਹ ਕਹਿ ਰਹੇ ਸੀ ਕਿ ਕਿਉਂ ਕਿਉਂਕਿ ਉਹਨਾਂ ਬੋਰਡਾਂ ਦੇ ਉੱਤੇ ਇਹ ਲਿਖਿਆ ਹੋਇਆ ਸੀ ਦਰਸ਼ਕੋ ਕਿ ਤੁਸੀਂ ਆਪਦਾ ਡਰਾਮਾ ਯਾਨੀ ਮਜਮਾ ਪੰਜਾਬੀ ਦੇ ਵਿੱਚ ਲਿਖਿਆ ਸੀ ਮਜਮਾ ਖਤਮ ਕਰੋ ਕਿਉਂਕਿ ਇਹ ਇਲੀਗਲ ਹੈ, ਇਹਦੇ ਉੱਤੇ ਤੁਹਾਡੇ ਉੱਤੇ ਜੇ ਤੁਸੀਂ ਨਹੀਂ ਕਰਦੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹ ਕਾਫੀ ਹੱਦ ਤੱਕ ਉਹ ਜਿਹੜੇ ਉੱਥੋਂ ਉਠਾ ਲਏ ਗਏ ਨੇ ਜਿੰਨਾ ਚਿਰ ਕਿਸਾਨ ਸ਼ਾਂਤ, ਇਹ ਅੱਜ ਉੱਥੋਂ ਦੇ ਇੱਕ ਪੁਲਿਸ ਆਫਿਸਰ ਦੀ ਸਟੇਟਮੈਂਟ ਸੀ ਕਿ ਜਿੰਨਾ ਚਿਰ ਕਿਸਾਨ ਸ਼ਾਂਤਮਈ ਬੈਠੇ ਨੇ ਸਾਡਾ ਕੋਈ ਮਤਲਬ ਨਹੀਂ ਕਿਸੇ ਨੂੰ ਡੈਮੇਜ ਕਰਨ ਦਾ ਜਾਂ ਕਿਸੇ ਨੂੰ ਹਰਟ ਕਰਨ ਦਾ। ਬਾਕੀ ਦਰਸ਼ਕੋ ਬੜੀਆਂ ਸੋਹਣੀਆਂ ਪਿਕਚਰਾਂ ਆ ਰਹੀਆਂ ਨੇ ਕਿ ਕਿਸਾਨ ਵੀ ਹੁਣ ਜੇ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਤਾਂ ਕਿਸਾਨ ਵੀ ਹੁਣ ਲੰਬੀ ਲੜਾਈ ਸੰਘਰਸ਼ ਲਈ ਤਿਆਰ ਨੇ ਕਿਉਂਕਿ ਤੁਸੀਂ ਪਿਛਲੇ ਕਈ ਦਿਨਾਂ ਤੋਂ ਟਰਾਲੀਆਂ ਦੇ ਉੱਤੇ ਕੂਲਰ ਜਾਂ ਹੋਰ ਠੰਡੇ ਤਰਪਾਲਾਂ ਜਿਹੜੀਆਂ ਸੈਕਿੰਡ ਲੇਅਰ ਦੇਣੀ ਹੁੰਦੀ ਟੈਂਟ ਦੇ ਵਿੱਚ ਜਾਂ ਵੱਡੇ ਵੱਡੇ ਟੈਂਟ ਜਾਂ ਫਿਰ ਟੋਇਲਟਰੀ ਦਾ ਜਿਹੜਾ ਸਮਾਨ ਹੈਗਾ ਆ ਉਹ ਆਉਣਾ ਸ਼ੁਰੂ ਹੋ ਗਿਆ ਹੈ ਬਾਰਡਰਾਂ ਦੇ ਉੱਤੇ। ਆਪਾਂ ਇਹਨਾਂ ਤਿੰਨਾਂ ਕੁਐਸਚਨਾਂ 'ਤੇ ਤੁਹਾਡੇ ਵਿਚਾਰ ਜ਼ਰੂਰ ਲਵਾਂਗੇ ਅਤੇ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਆਪਾਂ ਅਤੇ ਤੁਸੀਂ ਸਾਂਝੀਆਂ ਕਰਾਂਗੇ। ਇੱਕ ਛੋਟੀ ਜਿਹੀ ਬ੍ਰੇਕ ਲਈ ਲੁਕਦੇ ਹਾਂ, ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। स्वागत जी तुहाडा सारयां दा फिर प्रोग्राम ओपन प्लेटफॉर्म दे विच, मैं तुहाडा गुरलाल हाजिर हाँ। दर्शको मैं तुहानू दसना चाहुंदा कि जिथे आपां किसान अंदोलन दीआं गल्लां कर रहे ने आपां चाहुंदे कि शांतमई तरीके ना कोई हल निकल आवे, उत्थे कई बार आपां आप भी एक कई भाणे वरत जांदे ने कई जगह ते ते जिथे इंसानियत शर्मसार हुंदी है। पिछले 24 तों 48 घंटियां दे विच विच हो सकता पूरे भारत में कई जगह होईयां होणगीआं इदां दीआं घटनावां, पर पंजाब हरियाणे दे विच तिन इदां दीआं घटनावां वापर गईआं जिन्हां ने इंसानियत नूं बहुत शर्मसार कीता। आपां गल करदे हां दर्शको कि एक ज़ीफ्रान कंपनी है जिहड़ा कि फ्लाईओवर बणाउंदी है, रोड ते ब्रिजेस बणाउंदी है, उहदे विच इक बंदा जिहड़ा कि ओरिजिनली मध्य प्रदेश दे रहिण वाला है उह उहदा ट्रांसफर बंगा पंजाब दे विच हुंदा क्योंकि उत्थे कोई फ्लाईओवर बन रहा है। ਉਹ ਬੰਦਾ ਆਪਦੀ ਕਿਸੇ ਵੀ ਕਲਾ ਦੇ ਕਾਰਨ ਕੋਈ ਵੀ ਕਾਰਨ ਦਾ ਕਰਕੇ ਆਪਦੀ ਵਾਈਫ ਦੀ ਜੋ ਹੈ ਉਹਦੀ ਵਾਈਫ ਨੂੰ ਕਤਲ ਕਰਦਾ ਹੈ ਅਤੇ ਉਸ ਤੋਂ ਬਾਅਦ ਤਿੰਨ ਬੱਚਿਆਂ ਨੂੰ ਲੈ ਕੇ ਡਿਨਰ ਕਰਨ ਚਲਾ ਜਾਂਦਾ। ਇਹ ਜਿਹੜੀਆਂ ਤਿੰਨ ਘਟਨਾ ਹੋਈਆਂ ਕਿਉਂਕਿ ਰੀਅਲੀ ਰੂਹ ਕੰਬਾਉਣ ਵਾਲੀਆਂ ਨੇ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਕਿਤੇ ਨਾ ਕਿਤੇ ਆਪਾਂ ਨੂੰ ਸੱਭਿਅ ਸਮਾਜ ਦੇ ਵਿੱਚ ਕਿਤੇ ਚੰਗੀ ਸਿੱਖਿਆ ਦੇਣੀ ਪਊਗੀ ਬੱਚਿਆਂ ਨੂੰ ਜਾਂ ਨਾਲਦਿਆਂ ਨੂੰ ਕਿ ਹਰ ਚੀਜ਼ ਆਪਦੇ ਹਿਸਾਬ ਨਾਲ ਨਹੀਂ ਚੱਲਦੀ। ਪਰ ਫਿਰ ਵੀ ਉਸ ਬੰਦੇ ਨੇ ਆਪਦੀ ਵਾਈਫ ਦਾ ਜੋ ਮਰਡਰ ਕੀਤਾ, ਤਿੰਨ ਬੱਚਿਆਂ ਨੂੰ ਲੈ ਕੇ ਡਿਨਰ ਕਰਨ ਚਲਾ ਗਿਆ ਰੈਸਟੋਰੈਂਟ, ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਪੋਸਟ ਪਾਉਂਦਾ ਕਿ ਮੇਰੀ ਵਾਈਫ ਕਿਸੇ ਦੇ ਨਾਲ ਚਲੀ ਗਈ ਹੈ, ਗੁੱਡ ਲੱਕ ਟੂ ਹਰ ਐਂਡ ਆਲ ਦੈਟ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਵਿਦਇਨ 24 ਆਵਰਸ ਦੇ ਵਿੱਚ, ਤਾਂ ਉਹ ਬੰਦਾ ਉਸ ਦੀ ਡੈੱਡ ਬਾਡੀ ਦਾ ਨੂੰ ਵੀ ਅੱਗ ਲਾ ਚੁੱਕਾ ਹੁੰਦਾ ਆ। ਕੁਐਸਚਨ ਖੜ੍ਹੇ ਕਰਦੀਆਂ ਸਮਾਜ ਦੇ ਵਿੱਚ ਇਹ ਗੱਲਾਂ। ਉਸ ਤੋਂ ਬਾਅਦ ਦੂਸਰੀ ਗੱਲ ਹਰਿਆਣਾ ਦੇ ਫਰੀਦਾਬਾਦ ਤੋਂ ਹੈ ਕਿ ਇੱਕ ਯੂਪੀ ਦੇ ਕਿਸੇ ਡਿਸਟ੍ਰਿਕਟ ਤੋਂ ਦੋ ਭਰਾ ਮਜ਼ਦੂਰੀ ਕਰਨ ਫਰੀਦਾਬਾਦ ਆਏ ਨੇ, ਇੱਕ ਜਿਹੜੇ ਕਿ ਸੌਂਦੇ ਵੀ ਫਲਾਈਓਵਰ ਦੇ ਥੱਲੇ ਸੀ। ਇੱਕ ਭਰਾ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ, ਦੂਸਰਾ ਭਰਾ ਨੂੰ ਜਗਾਉਂਦਾ ਨਹੀਂ, ਉਹ ਲੋਕਾਂ ਨੂੰ ਹੈਲਪ ਲਈ ਉਹਦਾ ਫੋਨ ਡੈੱਡ ਹੁੰਦਾ, ਲੋਕਾਂ ਨੂੰ ਹੈਲਪ ਲਈ ਮਦਦ ਕਰਨ ਲਈ ਪੁਕਾਰਦਾ। ਰਾਤ ਦੇ 10-11 ਵਜੇ ਹੁੰਦੇ, ਉੱਥੇ ਕੁਛ ਸ਼ਰਾਬੀ ਆਉਂਦੇ ਹੈ ਜਿਹੜੇ ਕਿ ਉਹ ਵੀ ਉੱਥੇ ਨੇੜੇ ਤੇੜੇ ਹੀ ਰਹਿੰਦੇ ਆ ਅਤੇ ਉੱਥੇ ਸੌਂਦੇ ਆ। ਉਹ ਸ਼ਰਾਬੀ ਉਹਦੀ ਮਦਦ ਕਰਨ ਦੀ ਬਜਾਏ ਉਹਨੂੰ ਕੁੱਟਦੇ ਆ, ਫੜ ਕੇ ਉਹਨੂੰ ਉਸ ਬੰਦੇ ਨੂੰ ਕੁੱਟਦੇ ਆ ਕਿ ਕਿਉਂ ਰੌਲਾ ਪਾਇਆ, ਅਤੇ ਉਹ ਉੱਥੇ ਹੀ ਸੌ ਜਾਂਦੇ। ਸਵੇਰ ਨੂੰ ਉਹ ਵਿਚਾਰਾ ਦੂਰ ਖੜ੍ਹਾ ਆਪਦੇ ਭਰਾ ਦੀ ਡੈੱਡ ਬਾਡੀ ਦੇਖ ਰਿਹਾ, ਦਿਲ ਨੂੰ ਟੁੰਬ ਜਾਂਦੀਆਂ ਗੱਲਾਂ। ਦੂਸਰੇ ਦਿਨ ਸਵੇਰ ਨੂੰ ਉਹ ਲੋਕਾਂ 'ਚ ਰੌਲਾ ਪਾਉਂਦਾ ਆ, ਪੁਲਿਸ ਆਉਂਦੀ ਆ, ਫਿਰ ਉਹ ਬੰਦੇ ਤਾਂ ਉੱਥੋਂ ਚਲੇ ਜਾਂਦੇ ਆ, ਫਿਰ ਉਹਦੀ ਡੈੱਡ ਬਾਡੀ ਦਾ ਪੋਸਟਮਾਰਟਮ ਹੁੰਦਾ ਅਤੇ ਫਿਰ ਉਹਦਾ ਫੋਨ ਚਾਰਜ ਕਰਕੇ ਘਰਦਿਆਂ ਨੂੰ ਖਬਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਦਰਸ਼ਕੋ ਚੱਲਦੇ ਹਾਂ ਕਿ ਇਹ ਵੀ ਇਨਸਾਨੀਅਤ ਨੂੰ ਸ਼ਰਮਸਾਰ ਕਰਨੀ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੀ ਡੇਲੀ ਵੇਜਿਸ 'ਤੇ ਕੰਮ ਕਰਨ ਵਾਲੇ ਜਿੰਨੇ ਵੀ ਸਾਡੇ ਉੱਥੋਂ ਦੇ ਜਿੰਨੇ ਵੀ ਉੱਥੋਂ ਦੇ ਜਿਹੜੇ ਕਰਮਚਾਰੀ ਆ ਡੇਲੀ ਵੇਜਿਸ 'ਤੇ ਸਫਾਈ ਕਰਮਚਾਰੀ, ਉਹਨਾਂ ਦੀ ਹੜਤਾਲ ਬਹੁਤ ਦਿਨਾਂ ਤੋਂ ਉੱਥੇ ਪਟਿਆਲਾ ਪੰਜਾਬੀ ਯੂਨੀਵਰਸਿਟੀ 'ਚ ਚੱਲ ਰਹੀ ਹੈ। ਅੱਜ ਸਵੇਰੇ ਉਹਨਾਂ ਦੀਆਂ ਗੱਲਾਂ ਨਾ ਸੁਣ ਹੋਣ ਕਰਕੇ ਅੱਜ ਸਵੇਰੇ ਉਹਨਾਂ ਨੇ ਵਾਈਸ ਚਾਂਸਲਰ ਦੇ ਆਫਿਸ ਦੇ ਮੂਹਰੇ ਪੂਰਾ ਕੂੜੇ ਦਾ ਜੋ ਹੈ ਢੇਰ ਲਾ ਦਿੱਤਾ ਉਹਨਾਂ ਦੇ ਆਫਿਸ ਦੇ ਮੂਹਰੇ। ਵਾਈਸ ਚਾਂਸਲਰ ਆਇਆ, ਪੁਲਿਸ ਸੱਦਣੀ ਪਈ, ਸਫਾਈ ਕਰਨੀ, ਈਵਨ ਤਸਵੀਰਾਂ 'ਤੇ ਇਹ ਕੁਛ ਵੀ ਕਹਿੰਦੀਆਂ ਕਿ ਪੁਲਿਸ ਆਫਿਸਰਾਂ ਨੂੰ ਵੀ ਸਫਾਈ ਕਰਨੀ ਪਈ। ਗੱਲ ਇਹ ਨਹੀਂ ਹੈ ਕਿ ਉਹਨਾਂ ਨੇ ਕੂੜਾ
ਸਿੱਟਿਆ ਕਿਉਂ? ਉਹ ਕਿਤੇ ਥੋੜੀ ਦੂਰ ਵੀ ਸਿੱਟ ਸਕਦੇ ਸੀ ਆਪਦਾ ਰੋਸ਼ ਜ਼ਾਹਰ ਕਰਨ ਲਈ। ਉਹਨਾਂ ਦੀਆਂ ਮੰਗਾਂ ਸਹੀ ਹੈ ਜਾਂ ਨਹੀਂ ਸਹੀ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਮੇਰਾ ਇਹ ਹੈ ਕਿ ਕਿਸੇ ਇਹ ਸੱਭਿਅ ਸਮਾਜ ਕਦੇ ਅਲਾਊ ਨਹੀਂ ਕਰਦਾ ਕਿ ਤੁਸੀਂ ਕੂੜੇ ਨਾਲ ਕਿਤੇ ਕੋਈ ਟਰਾਲੀ ਲਾ ਆਉਂਦਾ ਤਾਂ ਜਾਂ ਫਿਰ ਕੋਈ ਟਰਾਲੀ ਭਰ ਕੇ ਕੂੜਾ ਜੋ ਵਾਈਸ ਚਾਂਸਲਰ ਦੇ ਆਫਿਸ ਦੇ ਮੂਹਰੇ ਰੱਖ ਦਿੰਦਾ। ਕਈ ਵਾਰ ਇਹ ਚੀਜ਼ਾਂ ਸੋਚਣ ਨੂੰ ਮਜਬੂਰ ਕਰ ਦਿੰਦੀਆਂ ਕਿ ਆਪਾਂ ਕਿੱਥੇ ਖੜੇ ਹਾਂ। ਆਪਾਂ ਨੂੰ ਜ਼ਰੂਰਤ ਨਹੀਂ ਹੈ ਕਿ ਇੱਕ ਸੱਭਿਅ ਸਮਾਜ ਹੋਵੇ ਜਿਹਦੇ ਵਿੱਚ ਰੋਸ਼ ਵੀ ਜ਼ਾਹਰ ਕਰਨਾ ਹੋਵੇ ਤਾਂ ਦੂਰ ਰਹਿ ਕੇ ਲਗਾਤਾਰ ਕਰੀਏ। ਪਰ ਐਨੀਵੇ ਆਪਾਂ ਗੱਲ ਕਰ ਰਹੇ ਸੀ ਕਿਸਾਨ ਦੇ ਵਿੱਚ ਜਿਹੜੀਆਂ, ਮੈਂ ਤੁਹਾਨੂੰ ਤਿੰਨ ਇਸ਼ੂਜ਼ ਜਿਹੜੇ ਪਹਿਲਾਂ ਦੱਸੇ ਆ ਉਹ ਉਹਨਾਂ ਦੇ ਉੱਤੇ ਆਪਾਂ ਗੱਲ ਕਰਦੇ ਸੀਗੇ ਕਿ ਇਹ ਆ ਜਿਹੜੀਆਂ ਚੀਜ਼ਾਂ ਆ 1947 ਦੇ ਵਿੱਚ 5 ਲੱਖ ਟਨ, ਹੁਣ ਇਸ ਟਾਈਮ 170 ਲੱਖ ਟਨ ਉਤਪਾਦਨ ਹੋਣ ਤੋਂ ਬਾਅਦ ਵੀ ਕਿਸਾਨ ਦੀ ਜਿਹੜੀ ਹਾਲਾਤ ਹੈ ਉਹ ਬਦਤਰ ਹੋਈ ਹੈ। ਕਿਉਂਕਿ ਜਿਹੜੀਆਂ ਸਰਕਾਰਾਂ ਨੇ 1990 ਤੋਂ ਬਾਅਦ ਉਹਨਾਂ ਨੇ ਬਿਲਕੁਲ ਹੀ ਜੋ ਹੈ ਉਹਦੇ ਉੱਤੇ ਜਿਹੜਾ ਫੋਕਸ ਕਰਨਾ ਛੱਡ ਦਿੱਤਾ, ਪ੍ਰਾਈਵੇਟ ਸੈਕਟਰ 'ਚ ਚਲੇ ਗਏ ਨੇ। ਪ੍ਰਾਈਵੇਟ ਸੈਕਟਰ 'ਤੇ ਬਹੁਤ ਫੋਕਸ ਹੋਣ ਲੱਗ ਗਿਆ, ਹੋ ਸਕਦਾ ਜ਼ਰੂਰਤ ਉੱਥੇ ਵੀ ਹੋਵੇ, ਆਪਾਂ ਉਹ ਨਹੀਂ ਕਹਿੰਦੇ, ਪਰ ਅਖੀਰ ਨੂੰ ਰੋਟੀ ਤਾਂ ਸਾਨੂੰ ਸਾਡੀ ਕਣਕ ਨਹੀਂ ਦੇਣੀ, ਅਨਾਜ ਨਹੀਂ ਦੇਣੀ ਜਿਹੜੇ ਸਾਡੇ ਖੇਤਾਂ 'ਚ ਪੈਦਾ ਹੁੰਦਾ। ਉਸ ਤੋਂ ਬਾਅਦ ਜਿਹੜੀ ਗੱਲ ਕਰ ਰਹੇ ਹਾਂ ਕਿ ਰਕੇਸ਼ ਟਿਕੈਤ ਦਾ ਜਿਹੜਾ ਬਿਆਨ ਆਉਣਾ, ਕੀ ਉਹ ਕਿੱਥੋਂ ਤੱਕ ਸਾਰਥਕ ਹੈ? ਕਿਉਂਕਿ ਜਿੰਨੇ ਇੰਨੇ ਵੱਡੇ ਲੈਵਲ 'ਤੇ ਜਦੋਂ ਇੰਨੀ ਵੱਡੀ ਸੰਖਿਆ ਦੇ ਵਿੱਚ ਯੂਥ ਬੈਠਾ ਹੋਵੇ, ਉਹ ਜੇ ਉੱਥੇ ਬਰੂਹਾਂ 'ਤੇ ਬਹਿ ਕੇ ਕਿਸੇ ਗਲਤ ਰਾਹ ਪੈ ਗਿਆ ਤਾਂ ਕਿਤੇ 26 ਜਨਵਰੀ ਵਾਲੀ ਘਟਨਾ ਉਹ ਫਿਰ ਨਾ ਵਾਪਰ ਜਾਏ ਜਿੱਥੇ ਕੀਤੇ ਕਿਰਾਏ 'ਤੇ ਪਾਣੀ ਫਿਰ ਜਾਵੇ। ਔਰ ਤੀਸਰਾ, ਜਿਹੜਾ ਸਰਕਾਰ ਕਿਉਂ ਕਹਿ ਰਹੀ ਹੈ ਕਿ ਅਸੀਂ MSP ਦੇ ਉੱਤੇ, MSP ਦੀ ਜੋ ਹੈ ਸੀਗੀ ਹੈ ਅਤੇ ਅੱਗੇ ਵੀ ਰਹੇਗੀ, ਜਦੋਂ ਕਿ ਐਟ ਦ ਸੇਮ ਟਾਈਮ 94% ਅਨਾਜ ਦੀ ਜਿਹੜੀ ਜਿਹੜਾ ਫਸਲ ਆ ਉਹ 94% MSP 'ਤੇ ਨਹੀਂ ਖਰੀਦੀ ਜਾਂਦੀ। ਇਹਨਾਂ ਤਿੰਨਾਂ ਦੇ ਤੁਸੀਂ ਕੁਸ਼ਚਨਾਂ ਦੇ ਆਨਸਰ ਜਾਂ ਤੁਸੀਂ ਆਪਦੇ ਵਿਚਾਰ ਪ੍ਰਗਟਾ ਸਕਦੇ ਹੋ ਫੋਨ ਕਰਕੇ। ਅਤੇ ਦਰਸ਼ਕੋ, ਅੱਗੇ ਵੱਧਦੇ ਹਾਂ ਆਪਾਂ। ਆਪਣੇ ਨਾਲ ਇੱਕ ਕਾਲਰ ਜੁੜ ਗਏ ਨੇ, ਕਾਲ ਲੈ ਕੇ ਫਿਰ ਆਪਾਂ ਕੰਟੀਨਿਊ ਕਰਦੇ ਹਾਂ ਇਸ ਪ੍ਰੋਗਰਾਮ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਪੰਨੂ ਸਾਹਿਬ, ਬਹੁਤ ਬਹੁਤ ਸਵਾਗਤ ਜੀ ਤੁਹਾਡਾ ਪ੍ਰੋਗਰਾਮ 'ਤੇ। ਸਤਿ ਸ਼੍ਰੀ ਅਕਾਲ ਜੀ। ਜੀ ਪੰਨੂ ਸਾਹਿਬ, ਮੈਂ ਤੁਹਾਨੂੰ ਥੋੜ੍ਹਾ ਜਿਹਾ, ਤੁਸੀਂ ਸ਼ਾਇਦ ਸੁਣ ਰਿਹਾ ਹੋਣਾ, ਮੇਰੇ ਅੱਜ ਦੇ ਵਿਚਾਰ ਇਹ ਹੈ, ਤੁਸੀਂ ਆਪਦੇ ਵਿਚਾਰ ਰੱਖ ਸਕਦੇ ਹੋ ਕਿ ਅਸੀਂ 1947 'ਚ ਜਦੋਂ ਆਜ਼ਾਦ ਹੋਏ ਉਸ ਟਾਈਮ ਸਿਰਫ 5 ਲੱਖ ਟਨ ਦੀ ਜਿਹੜੀ ਉਤਪਾਦਨ ਸੀਗਾ। ਇਸ ਟਾਈਮ ਸਰਕਾਰਾਂ ਨੇ ਫੋਕਸ ਕੀਤਾ 1950-60-70 ਦੇ ਵਿੱਚ, ਚਾਹੇ ਉਹ ਕੈਨਾਲ ਡਿਵੈਲਪਮੈਂਟ ਹੋਵੇ, ਚਾਹੇ ਉਹ ਡੈਮ ਡਿਵੈਲਪਮੈਂਟ ਹੋਵੇ, ਜਾਂ ਫਿਰ ਜਿਹੜੇ ਚੰਗੇ ਸੀਡਸ ਇੰਪੋਰਟ ਕੀਤੇ ਗਏ, ਜਾਂ ਜੋ ਵੀ ਉਹਨਾਂ ਨੇ ਕੀਤਾ ਗੌਰਮੈਂਟਸ ਨੇ। ਔਰ ਇਸ ਟਾਈਮ ਆਪਾਂ 170 ਲੱਖ ਟਨ ਦੀ ਉਤਪਾਦਨ 'ਤੇ ਖੜ੍ਹੇ ਹੈ, ਔਰ 1990 ਤੋਂ ਬਾਅਦ ਸਰਕਾਰਾਂ ਨੇ ਖੇਤੀ ਨੂੰ ਫੋਕਸ ਕਰਨਾ ਛੱਡ ਦਿੱਤਾ, ਠੀਕ ਹੈ? ਉਸ ਤੋਂ ਇਹ ਕਿਉਂ ਸਰਕਾਰਾਂ ਨੇ ਕੀਤਾ, ਇੱਕ ਤਾਂ ਕੁਐਸਚਨ ਇਹ ਹੈ। ਦੂਸਰਾ, ਜਿਹੜਾ ਕਿ ਬਹੁਤ ਸਿਆਣੇ ਬੜੇ ਸੁਚੱਜੇ ਕਿਸਾਨ ਨੇਤਾ ਨੇ ਰਕੇਸ਼ ਟਿਕੈਤ, ਉਹਨਾਂ ਨੇ ਕਿਹਾ ਕਿ ਅਸੀਂ ਇੰਨੇ 40 ਲੱਖ ਜਾਂ 45 ਲੱਖ ਟਰੈਕਟਰ ਲੈ ਕੇ ਸੰਸਦ ਵੱਲ ਨੂੰ ਕੂਚ ਕਰਾਂਗੇ, ਉੱਥੇ ਖੇਤੀ ਕਰਾਂਗੇ ਇੰਡੀਆ ਗੇਟ 'ਤੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਕਿੱਥੋਂ ਤੱਕ ਇਹ ਗਲਤ ਸਾਬਿਤ ਹੋ ਸਕਦਾ ਹੈ ਜੋ ਘਟਨਾ 26 ਜਨਵਰੀ ਨੂੰ ਵਾਪਰੀ, ਜਿੰਨੀ ਵੱਡੀ ਸੰਖਿਆ ਦੇ ਵਿੱਚ ਯੂਥ ਉੱਥੇ ਬਰੂਹਾਂ 'ਤੇ ਬੈਠਾ ਆ, ਉਹ ਕੋਈ ਨਵਾਂ ਚੰਦ ਚੜ੍ਹ ਸਕਦੇ ਜਿਹਨਾਂ ਅੰਦੋਲਨ ਨੂੰ ਢਾਹ ਲੱਗ ਸਕੇ? ਔਰ ਤੀਸਰਾ, ਪੰਨੂ ਸਾਹਿਬ, ਤੁਸੀਂ ਚੰਗੀ ਤਰ੍ਹਾਂ, ਖਾਸ ਕਰਕੇ ਜੇ ਤੁਸੀਂ ਦਵਿੰਦਰ ਸ਼ਰਮਾ ਦੀ ਉਹ ਰਿਸਰਚ ਨੂੰ ਪੜ੍ਹੋ ਤਾਂ ਉਹਦੇ ਵਿੱਚ ਇਹ ਹੈ ਕਿ ਇਸ ਟਾਈਮ 100% ਤੋਂ ਸਿਰਫ 6% ਹੀ MSP 'ਤੇ ਫਸਲ ਖਰੀਦੀ ਜਾਂਦੀ, ਬਾਕੀ 94% ਜਿਹੜੀ ਫਸਲ ਆ ਉਹ ਬਿਨਾਂ MSP ਤੋਂ ਖਰੀਦੀ ਜਾਂਦੀ। ਪਰ ਐਟ ਦ ਸੇਮ ਟਾਈਮ ਇਹ ਸਰਕਾਰ ਕਿੱਦਾਂ ਕਹਿ ਰਹੀ ਹੈ ਕਿ MSP ਥੀ ਹੈ ਔਰ ਰਹੇਗੀ? ਇਹ ਤਿੰਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ? ਦੇਖੋ ਜੀ, ਜਿਹੜੀ ਤੁਸੀਂ ਪ੍ਰੋਡਕਸ਼ਨ ਦੀ ਗੱਲ ਕੀਤੀ ਆਜ਼ਾਦੀ ਤੋਂ ਬਾਅਦ ਅਤੇ ਹੁਣ ਤੱਕ, ਆਂਕੜੇ ਚਲੋ ਚੈੱਕ ਵੈਰੀਫਾਈ ਕੀਤੇ ਜਾ ਸਕਦੇ ਆ, ਨੰਬਰਾਂ 'ਚ ਮੈਂ ਨਹੀਂ ਪੈਂਦਾ, ਪਰ ਫਿਰ ਵੀ ਇੰਨਾ ਹੈ ਕਿ ਪਾਪੂਲੇਸ਼ਨ 'ਚ ਵਾਧਾ 4.5 ਗੁਣਾ ਹੋਇਆ, ਔਰ ਸਾਡੇ ਕਿਸਾਨਾਂ ਅਤੇ ਸਾਇੰਸਦਾਨਾਂ ਦੀ ਮਿਹਨਤ ਕਰਕੇ ਜਿਹੜਾ ਸੀਰੀਅਲ ਪ੍ਰੋਡਕਸ਼ਨ ਹੈ, ਜਿਹੜਾ ਅੰਨ ਭੰਡਾਰ ਹੈ, ਉਹਦਾ 6 ਗੁਣਾ ਵਾਧਾ ਹੋਇਆ। ਕੁਛ ਤਸੱਲੀ ਆ ਵੀ ਜਦੋਂ ਸ਼ੁਰੂ 'ਚ ਆਪਣੇ ਪ੍ਰਧਾਨ ਮੰਤਰੀ ਪੰਡਿਤ ਨਹਿਰੂ ਜੀ ਮੰਗਣ ਜਾਂਦੇ ਹੁੰਦੇ ਸੀ, ਕੋਈ ਇੰਡੀਅਨ ਅਮੈਰੀਕਾ ਆਉਂਦਾ ਸੀ ਤਾਂ ਉਦੋਂ ਲੀਡਰ ਇਹ ਸੋਚਦੇ ਜ਼ਰੂਰ ਇਹ ਕਣਕ ਮੰਗਣ ਆਇਆ ਹੋਏਗਾ। ਜੀ ਜੀ ਜੀ, ਤਰੱਕੀ ਹੋਈ ਆ। ਉਸ ਤੋਂ ਬਾਅਦ ਜਦੋਂ ਕੰਫਰਟੇਬਲ ਹੋ ਗਏ, ਜਿਹਨੂੰ ਕਹਿੰਦੇ ਆਤਮ ਨਿਰਭਰ ਹੋ ਗਏ, ਅਤੇ ਹਰ ਇੱਕ ਬੰਨੇ ਇਹ ਵੇਸਲਾਪਨ ਹੋ ਗਿਆ। ਪਰ ਮੈਂ ਅਜੇ ਵੀ ਇੱਥੇ ਇਹ ਚੇਤਾਵਨੀ ਦੇਣਾ ਚਾਹੁੰਦਾ ਗਾ ਵੀ
अन्न भंडार नूं अजे भी बाला सरपलस ना समझा जावे क्योंकि पापूलेशन वध रही है। प्रोडक्शन ते प्रोडक्टिविटी दे उत्ते चैलेंज खड़े ने जी, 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 जिवें कि ग्लोबल वार्मिंग ना झाड़ घट सकदा जी, सोयल हेल्थ थले जा रही है, प्रोडक्टिविटी नूं मेंटेन करना प्लेटू ते आ गई या उन्हूं मेंटेन करना बड़ा औखा है जी, और किसे भी कोई अकाल वड्डा पै गया तां फिर असीं ग्राउंड ते आ जाणा, इह इस गल नूं समझण दी लोड़ है। दूसरी गल तुसीं कीती जिहड़ा कि इह अपने टकैत साहब कह रहे ने भी असीं 40 लाख ट्रैक्टर लै के दिल्ली कदे भी जा सकते हां जी। 26 जनवरी नूं जिद्दणे किसान अंदोलन नूं 26 लग गई उदण 26 पै गई किसान अंदोलन ते जी जी, उदों 4 लाख ट्रैक्टर सीगा और उदों वी इह कहिंदे सी कि बड़े तत्ते भाषण दित्ते गए असीं दिल्ली जित लांगे, दिल्ली फतेह कर लांगे, आ कर लांगे, बाद च फिर वड्डी किसानां दी तसाज दे विच कन्फ्यूजन होया वी किहड़े राह ते जाणा किहड़े राह ते नहीं जाणा, मैसेज सही जगह कई पहुंचिया किते नहीं पहुंचिया किते कन्फ्यूजन होया जी जी जी। 26 जनवरी नूं जो घटना घटी उहदा किसान अंदोलन नूं सैटबैक पहुंचिया जी। जदों 40 लाख ट्रैक्टर दिल्ली च वड़नियां गल्लां करदे ने ते इहदा वी एडे वड्डे देश च मैसेज अद्धा पचद्दा जाएगा, इहो जिहा मैसेज देण लगे जां ਇਹਦਾ ਅਗਾਂਹ ਅੱਗੇ ਕੀ ਅਸਰ ਪਏਗਾ, ਇਹ ਮੈਨੂੰ ਜਾਪਦਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਜਥੇਬੰਦੀਆਂ ਇਹਨੂੰ ਸੋਚਣਗੀਆਂ ਵੀ ਅਸੀਂ ਕੋਈ ਸਿੱਧਾ ਸਿੱਧਾ ਕਿਸਾਨਾਂ ਨੂੰ ਮੈਸੇਜ ਦੇਈਏ, ਇਹੋ ਜਿਹਾ ਮੈਸੇਜ ਪਹਿਲਾਂ ਵਾਂਗੂ ਫਿਰ ਕਨਫਿਊਜ਼ ਨਾ ਕਰਦੇ ਜੀ ਜੀ ਜੀ। ਜਿੱਥੋਂ ਤੱਕ MSP ਦੀ ਗੱਲ ਹੈ ਵੀ 6% ਫਾਰਮਰਸ ਨੂੰ ਮਿਲਿਆ, 94% ਨੂੰ ਨਹੀਂ ਮਿਲਿਆ। ਇਹ ਜਿਹੜਾ ਇਹ ਮੰਡੀ ਬੋਰਡ ਸਿਸਟਮ ਹੈ ਇਹ ਪੰਜਾਬ ਤੇ ਹਰਿਆਣੇ ਵਿੱਚ ਹੀ ਕਾਮਯਾਬ ਹੋਇਆ ਵਾ ਜੀ ਜੀ, ਔਰ ਇਹਨਾਂ ਦੋਨਾਂ ਸਟੇਟਾਂ ਦਾ ਏਰੀਆ ਹੀ 2-2% ਹੈ, ਛੋਟੇ ਕਿਸਾਨਾਂ ਦਾ ਨੰਬਰ ਹੈ ਉਹ ਵੱਡਾ ਵਾ। 96% ਕਿਸਾਨ ਆ ਜਿਹੜੇ ਦੂਜੀਆਂ ਸਟੇਟਾਂ ਚ ਨੇ, ਉਹ ਵੀ ਬੜੀ ਮਿਹਨਤ ਕਰਦੇ ਨੇ, ਉਹਨਾਂ ਕੋਲ ਇੰਨੇ ਸਾਧਨ ਵੀ ਨਹੀਂ ਹੈ, ਜੇ ਉਹਨਾਂ ਨੂੰ MSP ਨਹੀਂ ਮਿਲਦਾ ਤੇ ਉਹਨਾਂ ਦੀ ਗਰੀਬੀ ਇਸੇ ਕਰਕੇ ਹੀ ਝਲਕਦੀ ਆ ਕਿ ਉਹਨਾਂ ਦਾ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ ਨਹੀਂ ਮਿਲਦਾ, ਔਰ ਇਹ ਚੀਜ਼ਾਂ ਸਾਫ਼ ਝਲਕ ਕੇ ਉਹਨਾਂ ਦੇ ਚਿਹਰਿਆਂ ਦੀਆਂ ਲਕੀਰਾਂ ਬੋਲਦੀਆਂ ਨੇ ਜੀ ਜੀ ਜੀ। ਇਹਨਾਂ ਨਾਲ ਵਧੀਕੀ ਹੋ ਰਹੀ ਪੰਨੂ ਸਾਹਿਬ, ਕੁਐਸਚਨ ਉੱਥੇ ਖੜਾ ਕਿ ਜਿਹੜਾ 6% MSP ਆ ਉਹਨੂੰ ਵੀ ਢਾਹ ਲੱਗਣ ਦੀ ਤਿਆਰੀਆਂ ਜੇ ਆਹੀ ਸਿਸਟਮ ਚੱਲਦਾ ਰਿਹਾ, ਕਿਉਂਕਿ APMC ਮੰਡੀਆਂ ਜਿਹੜੀਆਂ ਹੈਗੀਆਂ ਖਾਸ ਕਰਕੇ ਜਿੱਦਾਂ ਤੁਸੀਂ ਕਿਹਾ ਪੰਜਾਬ ਹਰਿਆਣੇ 'ਚ ਬੜਾ ਢਾਂਚਾ ਉਹਨਾਂ ਦਾ ਬੜਾ ਮਜ਼ਬੂਤ ਹੈ, ਉਸ ਤੋਂ ਬਾਅਦ ਵੀ ਜੇ ਆਹ ਕਾਨੂੰਨ ਜਿੱਦਾਂ ਚਾਲੂ ਨੇ, ਹੋ ਸਕਦਾ 2-3 ਸਾਲ ਗੌਰਮੈਂਟ ਜਾਂ ਪ੍ਰਾਈਵੇਟ ਸੈਕਟਰ ਵਾਲੇ ਬਹੁਤ ਦੱਬ ਕੇ MSP ਦਾ ਰੇਟ ਦੇਣ ਜਾਂ ਉਸ ਤੋਂ ਉੱਪਰ ਦੇਣ, ਪਰ ਐਟ ਦ ਸੇਮ ਟਾਈਮ ਜੇ ਉਹਨਾਂ ਨੇ ਪ੍ਰਾਈਵੇਟ ਸੈਕਟਰ ਵਿੱਚ ਵਾੜਤਾ ਤਾਂ ਉਹ ਵੀ ਉਨਾ ਹੀ ਰੇਟ ਦਊਗਾ, ਉਹ ਵੀ ਦਊਗਾ, ਪਰ ਉਦੋਂ ਜਦੋਂ ਕਿਸਾਨ ਨੂੰ ਘਰ ਬੈਠੇ ਨੂੰ ਆੜ੍ਹਤੀਏ ਨਾਲੋਂ ਜ਼ਿਆਦਾ ਫਸਲ ਦਾ ਪ੍ਰਾਈਸ ਮਿਲਣ ਲੱਗ ਗਿਆ, ਉਹਨੂੰ ਟਰਾਂਸਪੋਰਟੇਸ਼ਨ ਉਹ ਕਹਿਣਗੇ ਅਸੀਂ ਤੇਰੇ ਘਰੋਂ ਚੱਕ ਲੈਂਦੇ ਹਾਂ, ਅਤੇ ਉਸ ਟਾਈਮ ਆੜ੍ਹਤੀਏ ਜਿਹੜਾ ਆਪਦੀ ਦੁਕਾਨ ਨੂੰ ਤਾਲਾ ਲਾ ਕੇ ਕਿਤੇ ਹੋਰ ਚੱਲ ਜੂਗਾ, ਉਹ ਤਾਂ ਰਿਚ ਕਲਾਸ ਨੇ, ਹੋ ਸਕਦਾ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਗੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਫਿਰ ਵੀ ਰਿਚ ਕਲਾਸ ਨੇ ਕੋਈ ਕੰਮ ਧੰਦਾ ਹੋਰ ਤੋਰ ਲੈਣਗੇ, ਐਟ ਦ ਸੇਮ ਟਾਈਮ ਜਦੋਂ ਮੰਡੀ ਦੇ ਵਿੱਚ ਰਿਹਾ ਹੀ ਕੋਈ ਨਾ, ਉੱਧਰੋਂ ਜਿਹੜਾ ਦੂਜੇ ਪਾਸੋਂ ਢਾਹ ਲੱਗਣੀ ਆ ਕਿ ਉਹ ਮੁੜ ਕੇ ਜਿਹੜਾ ਪ੍ਰਾਈਵੇਟ ਸੈਕਟਰ ਵਾਲੇ ਪ੍ਰਾਈਸ ਘਟਾ ਦੇਣਗੇ, ਫਿਰ ਆ 6% ਵੀ ਖਤਮ ਨਹੀਂ ਹੋ ਜੂਗਾ। ਇਹ ਬਿਲਕੁਲ ਜੀ, ਇਹ ਜਿਹੜੇ 3 ਸੈਗਮੈਂਟ ਇਹਨਾਂ ਨੂੰ ਸਿੱਧਾ ਧੱਕਾ ਪਹੁੰਚੇਗਾ। ਇੱਕ ਇਸ ਟਾਈਮ ਜਿਹੜੀ ਮਾਰਕੀਟਿੰਗ ਦੇ ਵਿੱਚ ਜਿਹਨੂੰ ਆਪਾਂ APMC ਕਹਿੰਦੇ ਹਾਂ, ਐਗਰੀਕਲਚਰ ਪ੍ਰੋਡਕਟ ਮਾਰਕੀਟਿੰਗ ਕਾਰਪੋਰੇਸ਼ਨ ਵਾਲਾ ਸਿਸਟਮ ਹੈ ਜੀ, ਇੱਕ ਤਾਂ ਉਹ ਇਨਫਰਾਸਟ੍ਰਕਚਰ ਖਤਮ ਹੋ ਜਾਏਗਾ, ਦੂਜੇ ਨੰਬਰ ਤੇ ਜਿਹੜੇ ਮਜ਼ਦੂਰ ਇਸ ਕੰਮ 'ਚ ਗਏ ਆ ਉਹਨਾਂ ਦਾ ਰੋਜ਼ਗਾਰ ਖਤਮ ਹੋ ਜਾਏਗਾ, ਤੀਜਾ ਜਿਹਨਾਂ ਨੂੰ ਆਪਾਂ ਆੜ੍ਹਤੀਏ ਕਹਿੰਦੇ ਹਾਂ ਜਾਂ ਕਮਿਸ਼ਨ ਏਜੰਟ ਕਹਿੰਦੇ ਆ, ਉਹ ਬੇਰੋਜ਼ਗਾਰ ਹੋ ਜਾਣਗੇ, ਔਰ 1-2 ਸਾਲ ਭਾਅ ਮਿਲ ਵੀ ਗਿਆ ਜਦੋਂ ਇਹ ਤਿੰਨੇ ਇਨਫਰਾਸਟ੍ਰਕਚਰ ਤਿੰਨੇ ਡਿਪਾਰਟਮੈਂਟ ਧਰਾਸ਼ਾਈ ਹੋ ਗਏ ਸੈਗਮੈਂਟ ਜੀ ਜੀ, ਤੇ ਉਸ ਤੋਂ ਬਾਅਦ ਫਿਰ ਜਿਹੜਾ ਗ੍ਰਾਹਕ ਹੈ ਉਹ ਆਪਣੀ ਮਨਮਾਨੀ ਕਰੇਗਾ, ਜਿੰਨਾ ਮਰਜ਼ੀ ਪ੍ਰਾਈਸ ਦੇਵੇ ਜਾਂ ਨਾ ਦੇਵੇ, ਉਦੋਂ ਬਾਅਦ ਇਹਦੇ ਅਸਲੀ ਰਿਜ਼ਲਟ ਸਾਹਮਣੇ ਆਉਣਗੇ, ਜਿਹੜੇ ਕਿ ਕਿਸਾਨ ਪਹਿਲਾਂ ਹੀ ਉਸ ਨੂੰ ਫੋਰਕਾਸਟ ਕਰ ਰਹੇ ਨੇ, ਉਹਨੂੰ ਸਮਝ ਰਹੇ ਨੇ, ਤਾਂ ਹੀ ਸੜਕਾਂ 'ਤੇ ਬੈਠੇ ਨੇ। ਪੰਨੂ ਸਾਹਿਬ, ਕੀ ਕਾਰਨ ਹੈ ਕਿ 1990 ਦੇ ਦਸ਼ਕ ਤੋਂ ਬਾਅਦ 90-91 ਤੋਂ ਬਾਅਦ ਜਿਹੜੀਆਂ ਸਰਕਾਰਾਂ ਆ ਉਹਨਾਂ ਨੇ ਫੋਕਸ ਜਿਹੜਾ ਹੈਗਾ ਆ ਹੋਰ ਇੰਡਸਟਰੀਅਲ ਕਰ ਲਿਆ, ਖੇਤੀ ਨੂੰ ਉਹਦੇ ਹਾਲਾਤ 'ਤੇ ਛੱਡ ਦਿੱਤਾ ਗਿਆ, ਹਾਲਾਂਕਿ ਐਟ ਦੀ ਐਂਡ ਆਫ ਦਾ ਡੇ ਤਾਂ ਰੋਟੀ ਤਾਂ ਹਰ ਇੱਕ ਇਨਸਾਨ ਦੀ ਲੋੜ ਹੈ, ਉਹ ਰੋਟੀ ਆਉਣੀ ਆ ਜਿਹੜੀ ਆ ਅਨਾਜ ਤੋਂ ਆਉਣੀ, ਅਨਾਜ ਖੇਤਾਂ 'ਚ ਪੈਦਾ ਹੋਣਾ, ਕੀ ਕਾਰਨ ਹੈ ਕਿ ਖੇਤੀ ਨੂੰ ਬਿਲਕੁਲ ਹੀ ਜਿੱਦਾਂ ਦਰਕਿਨਾਰ ਕਰ ਦਿੱਤਾ ਗਿਆ 1990 ਤੋਂ ਬਾਅਦ?
देखो जी जरा अमीर गरीब का पाड़ा तो वध्या ही है, ये तुम किसी भी डिपार्टमेंट का डाटा चक लो, किसी भी लीडर की स्पीच सुन लो, उतों पता लगता भी अमीर का गरीब के पाड़ा वध्या वा। जे सारा कुछ थोड़े लोगों के हाथों चा तो वह अपने फैसले लेंदे ने, हूँ जी 80% गरीब लोग ने या जिन्होंने 30% भुखे मरते ने उन्होंने वास्ते कोई नहीं सोच रहा या कोई उन्होंने हार का नारा नहीं मार रहा, तो यही वजह है कि यह जरा इकोनॉमिक लैवल का पाड़ा वध्या वा और इस करके ही इस चीज़ में इग्नोर किया गया। जे असी वो सब तो निचले 30% लोग जोड़े दो वक्त की रोटी भी नहीं मिलती उन्होंने, जे उन्होंने सोचिए फिर तो सानू एग्रीकल्चर वाले इस अन्न के प्रोडक्शन जरूर ध्यान देना चाहिए। ठीक है पन्नू साहब, एक लास्ट गल मैं थोड़े तो पूछना कि अपने राजस्थान का बजट सैशन शुरू होया, चलो कई गल्लां होईयां पर पहली बार देखने को मिलिया कि चीफ मिनिस्टर अशोक गहलोत साहब बड़े शायराना अंदाज दे विच उन्होंने शुरू किया कि हवाओं ने कोशिश तो बहुत की लेकिन चिराग अंधेरियों में भी जलते रहे। उन्होंने इशारा बीजेपी वाल भी हो सकता पर मैनूं लगता ज़्यादा इशारा सचिन पायलट के खेमे वाल सीगा। की कहना चाहोगे, बड़ा खुश मिजाज उन्होंने कहा, कोई तलखी वाले मूड च नहीं आए और बड़ा वधिया रहा, तुसीं इस बारे की कहना चाहोगे? देखो जी आप कुछ पहला अनेरी आई सी, उस अनेरी दे विच गहलोत सरकार नूं खतरा पैदा होया सी, वो उस झखड़ तों बच के अपनी सरकार बचाउण दे विच कामयाब हो गए और इसे करके उन्हां दा कॉन्फिडेंस वधिया वा और उस कॉन्फिडेंस दे विचों ही उन्हां दी शायरी निकलदी है और वो अपनी गल कह रहे ने, भावें इशारे किधर कर रहे ने, वो जिन्हां नूं इशारा कर रहे आ वो लोग भी इस गल नूं समझदे होणगे। हाँ जी, और पन्नू साहब पॉजिटिव नोट पर मैं लास्ट गल कहूँगा कि बजट सैशन दे विच राजस्थान एक कल्ली स्टेट बन गई आ एट इन पंजा सत्ता सालों दे विच कि किस कोई भी टैक्स नहीं वधाया गया, कोई भी टैक्स नहीं वधाया गया, तो 1.5 लाख नौकरियां होर देने का वादा किया गया, तो जे कोई 50 लाख के करीब फ्लैट लैंदा है तो उसकी जिहड़ी स्टैंप फीस है 6% तो घटा के 4% कर दी गई राजस्थान दे विच। की कहना चाहोगे अखीर च? देखो जी ये हर एक गहलोत साहब भी अपनी सरकार का रिपीट करने की तैयारी करते होंगे और जो उन्होंने ये हाउसिंग सैक्टर नूं हुलारा दिता है या टैक्स नहीं लाए है, कोई ना कोई पब्लिक नूं मैसेज उन्होंने जरूर दिता है कि ये चीफ मिनिस्टर तुहाडे कितां दी राखी, जिथे पेट्रोल डीजल के प्राइस वध रहे आ उत्थे वो गवर्नमेंट टैक्स नहीं ला रही, तो एक पॉजिटिव नोट है, एक आम पब्लिक वास्ते चंगी खबर है। जी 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 पन्नू साहब तुसी टाइम कढ़िया, तुहाडे विचारां दी बड़ी इज्जत करदे आं, बहुत बहुत धन्नवाद तुसी आए। मेहरबानी जी सानू समां देण दा, धन्नवाद। दर्शक ये सन डॉक्टर चरणजीत सिंह जी पन्नू, रोज़ आपके विचार सांझे करते रहेंगे साढ़े नाल। आपां दर्शक रुकते हैं एक छोटी जी ब्रेक के लिए, इदां ही बने रहो जस पंजाबी जी। स्वागत जी तुहाडा सारिआं दा, फिर मैं तुहाडा गुरलाल प्रोग्राम ओपन प्लेटफॉर्म लैके ट्यूजडे वैनसडे थर्सडे शाम 9 बजे कैलीफोर्निया दे टाइम लाइन यानी कि पैसिफिक टाइम कैलीफोर्निया स्टूडियो चों हाजिर हुंना पखदे मुद्दिआं लैके। तो अपने अज जिहड़े 3 क्वेश्चन ने मैं तुहाडे नाल कई बार सांझे कर चुका तो अपने नाल कालर जुड़ गए ने बाजवा साहब, उन्हां दे विचार लैके आपां कंटिन्यू जिहड़ा प्रोग्राम रखांगे। जी बाजवा साहब ऑनलाइन हो, स्वागत जी तुहाडा। हाँ जी पिनाल साहब, तुहाडा अज दा बहुत अच्छा विशा जिहड़े तुसीं 3 सवाल पुछे हैं, भई एक तां टकैत साहब ने 40 लाख ट्रैक्टरां दी गल कर दित्ती भी की ओह एडा वड्डा हमला फैला अपना अमन मेनटेन करन दे वास्ते ला एंड ऑर्डर की असीं मेनटेन कर पावांगे, इवें ना होवे भी जिवें 26 जनवरी ਨੂੰ ਹੋ ਗਿਆ ਸੀ। ਖਾਸ ਕਰਕੇ ਬਾਜਵਾ ਸਾਹਿਬ ਉਤੋਂ ਕਾਫੀ ਖਦਸ਼ੇ ਜ਼ਾਹਿਰ ਕਰਨ ਲੱਗ ਜਾਂਦੇ ਲੋਕ ਜਦੋਂ ਏਡੀ ਵੱਡੀ ਸੰਖਿਆ ਦੇ ਵਿੱਚ ਯੂਥ ਜਿਹੜਾ ਉੱਤੇ ਦਿੱਲੀ ਦੀ ਬਰੂਹਾਂ 'ਚ ਬੈਠਾ ਹੋਵੇ, ਫਿਰ ਪਤਾ ਨਹੀਂ ਲੱਗਦਾ ਹੁੰਦਾ ਵੀ ਸਿਚੁਏਸ਼ਨ ਕਿੱਧਰ ਨੂੰ ਉਲਾਰ ਹੁੰਦੀ ਆ ਔਰ ਕਿਤੇ ਕੋਈ ਅਣਹੋਣੀ ਘਟਨਾ ਵਾਪਰ ਜੇ ਤਾਂ ਮੁੜ ਕੇ ਫਿਰ ਅੰਦੋਲਨ ਨੂੰ ਢਾਹ ਲੱਗਣ ਦੇ ਡਰ ਹੁੰਦੇ ਨੇ। ਹਾਂਜੀ ਹੋਰ ਬਹੁਤ ਤਰੀਕੇ ਆ। ਹਾਂਜੀ ਫਾਰਮਰਸ ਨੂੰ ਆਪਣੀ ਸੋਲੀਡੈਰਿਟੀ ਦਾ ਆਪਣੀ ਯੂਨਿਟੀ ਦਾ ਮੈਸੇਜ ਦੇਣ ਦੇ ਹੋਰ ਬਹੁਤ ਆਪਣੇ ਤਰੀਕੇ ਆ। ਜੀ ਜੀ ਇਹਨਾਂ ਨੂੰ ਸਟੇਟ ਲੈਵਲ ਤੇ ਜਿਹੜੇ ਕੈਪੀਟਲ ਟਾਊਨ ਐ ਸਟੇਟਾਂ ਦੇ ਉੱਥੇ ਐਜੀਟੇਸ਼ਨ ਪਲਾਨ ਕੀਤੀ ਜਾਂਦੀ ਹੈ, ਈਜ਼ੀ
ਉਹ ਹੈਂਡਲ ਹੋ ਜਾਂਦੀ ਆ ਔਰ ਉਹਦਾ ਜਿਹੜਾ ਸਾਰੇ ਇੰਡੀਆ 'ਚ ਹੀ ਉਹਦਾ ਜਿਹੜਾ ਇੰਪੈਕਟ ਪੈਂਦਾ। ਜੀ ਜੀ ਜੀ। ਬਾਕੀ ਦੂਜੀ ਤੁਸੀਂ ਉਹ ਗੱਲ ਕੀਤੀ ਸੀ ਵੀ ਆਪਣੀ ਵੀ 6% ਹੀ ਐਮ ਐਸ ਪੀ ਮਿਲਦੀ ਹੈ, 94% ਨਹੀਂ ਮਿਲਦੀ, ਉਹਦੇ 'ਤੇ ਵੀ ਮੈਂ ਤੁਹਾਨੂੰ ਆਪਣਾ ਵਿਚਾਰ ਦਿਆਂਗਾ। ਔਰ ਤੀਜਾ ਤੁਹਾਡਾ ਕੀ ਸੀਗਾ ਕੁਐਸਚਨ? ਉਹ ਸੀਗਾ ਜੀ 1947 ਜਿਹੜੀ ਆਮਦਨ ਕਿਉਂ ਨਹੀਂ ਕਿਸਾਨਾਂ ਦੀ ਵਧੀ ਤੇ ਕੀ ਗੱਲ ਹੈ ਵੀ ਐਮ ਐਸ ਪੀ ਦੇਣ 'ਤੇ ਵੀ ਕੀ ਕੁਐਸਚਨ? ਇਹ ਸੀਗਾ ਕਿ 1947 ਜਦੋਂ ਆਜ਼ਾਦੀ ਹੋਈ, ਉਸ ਤੋਂ ਬਾਅਦ ਸਰਕਾਰਾਂ ਨੇ ਬੜਾ ਫੋਕਸ ਰੱਖਿਆ ਖੇਤੀ ਦੇ ਉੱਤੇ, ਚਾਹੇ ਉਹ ਕੈਨਾਲ ਸਿਸਟਮ ਨੂੰ ਡਿਵੈਲਪ ਕਰਨਾ ਹੋਵੇ, ਚਾਹੇ ਉਹ ਡੈਮਸ ਬਣਾਉਣੇ ਹੋਣ, ਚਾਹੇ ਉਹ ਚੰਗੇ ਸੀਡਸ ਜਿਹੜੇ ਇੰਪੋਰਟ ਕਰਦੇ ਹੋਣ ਔਰ ਚੰਗੀਆਂ ਜਿਹੜੀਆਂ ਦਵਾਵਾਂ ਬਾਹਰੋਂ ਮੰਗਵਾਉਣੀਆਂ ਹੋਣ, ਕਰਕੇ ਜਿੱਥੇ 5 ਲੱਖ ਟਨ ਤੋਂ ਵਧਾ ਕੇ ਆਪਣੇ ਜਿਹੜਾ ਅਨਾਜ ਦੀ ਪ੍ਰੋਡਕਸ਼ਨ 1990 ਤੱਕ 170 ਲੱਖ ਟਨ ਤੱਕ ਹੋ ਗਈ ਸੀਗੀ। ਉਸ ਤੋਂ ਬਾਅਦ ਉਹ ਕਰੀਬ ਕਰੀਬ ਉੱਥੇ ਪਾਪੂਲੇਸ਼ਨ ਵੱਧ ਗਈ ਹੈ। 1990-91 ਤੋਂ ਬਾਅਦ ਸਰਕਾਰਾਂ ਕਈ ਆਈਆਂ ਅਤੇ ਗਈਆਂ, ਪਰ ਜਿਹੜਾ ਫੋਕਸ ਹੈ ਉਹ ਬਾਕੀ ਇੰਡਸਟਰੀਜ਼ ਵੱਲ ਚਲਾ ਗਿਆ ਸਰਕਾਰ ਦਾ, ਖੇਤੀ ਨੂੰ ਉਹਦੇ ਹਾਲ 'ਤੇ ਰਹਿਣ ਦਿੱਤਾ ਗਿਆ। ਇਹ ਕਿਉਂ ਹੋਇਆ ਜੀ? ਹਾਂਜੀ, ਉਹ ਇਸ ਤਰ੍ਹਾਂ ਜੀ ਜੀ, ਜੇ ਆਪਾਂ ਇਹਨੂੰ ਇਹ ਦੇਖੀਏ ਜੀ, ਤੇ ਮੈਂ ਇਹ ਦੇਖਿਆ ਵੀ ਜਿਹੜੀਆਂ 6-6 ਸਟੇਟਾਂ ਹੈ ਇੰਡੀਆ ਦੀਆਂ, ਹਾਂਜੀ, ਬਿਹਾਰ, ਝਾਰਖੰਡ, ਵੈਸਟ ਬੰਗਾਲ, ਉੱਤਰਾਖੰਡ, ਉੜੀਸਾ ਤੇ ਯੂਪੀ, ਇਹਦੇ ਵਿੱਚ ਤੇ ਐਵਰੇਜ ਇਨਕਮ ਫਾਰਮਰ ਦੀ ਇੰਨੀ ਘੱਟ ਆ ਜੀ ਕਿ ਇੱਕ ਰਿਪੋਰਟ ਦੇ ਹਿਸਾਬ ਨਾਲ ਉਹ ਕਹਿੰਦੇ ਵੀ 5,000 ਰੁਪਇਆ ਹੀ ਮਹੀਨੇ ਦਾ ਉਹਨਾਂ ਨੂੰ ਬਣਦਾ। ਇਹ ਦੇਖੋ ਕਿੰਨਾ ਇਹ ਲੋ ਮਨੀ ਹੈ, ਜੇ ਇੱਕ ਫੈਮਿਲੀ 4 ਦੀ ਹੋਵੇ, ਉਹਨਾਂ ਨੇ ਫੂਡ ਖਾਣਾ ਵੀ ਹੈ, ਕੱਪੜੇ ਲੈਣੇ ਆ, ਘਰ 'ਚ ਰਹਿਣਾ ਹੈ, ਬਿੱਲ ਦੇਣੇ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਹੈਲਥ ਕਰਨਾ, ਸੋ ਇਹ ਬਹੁਤ ਇੱਕ ਮਾੜੀ ਫਿਗਰ ਹੈ। ਪਰ ਇਸ ਤੋਂ ਬਾਅਦ ਇੱਕ ਹੋਰ ਉੱਥੇ ਪੜ੍ਹਿਆ ਵੀ ਤੋਮਰ ਸਾਹਿਬ ਜਿਹੜੇ ਪ੍ਰੈਜੈਂਟ ਐਗਰੀਕਲਚਰ ਮਿਨਿਸਟਰ ਹੈ, ਇਹਨਾਂ ਨੇ ਰਾਜ ਸਭਾ 'ਚ ਅਨਾਊਂਸ ਕੀਤਾ ਵੀ ਹਰਿਆਣੇ ਦੇ ਫਾਰਮਰ ਦੀ ਵੀ ਜਿਹੜੀ ਆਮਦਨ ਆ ਉਹ 14,500 ਰੁਪਈਏ ਸਲਾਨਾ ਹੈ, ਉਹ ਵੀ ਕੋਈ ਬਹੁਤ ਜ਼ਿਆਦਾ ਨਹੀਂ, ਉਹ ਮਿਨੀਮਮ ਵੇਜ ਜਿਹੜਾ ਡੇਲੀ ਪੇਡ ਨੂੰ ਮਿਲਦਾ ਇੰਡੀਆ 'ਚ ਥੋੜ੍ਹਾ ਜਿਹਾ ਉਹਦੇ ਨਾਲੋਂ ਜ਼ਿਆਦਾ, ਉਹ ਮਿੱਟੀ ਨਾਲ ਮਿੱਟੀ ਆ ਰਹਿੰਦਾ। ਹੁਣ ਅੱਗੋਂ ਇਹ ਗੱਲ ਆਉਂਦੀ ਹੈ ਵੀ 60% ਜਿਹੜੇ ਲੋਕ ਹੈ ਉਹ ਡਾਇਰੈਕਟਲੀ ਅਤੇ ਇਨਡਾਇਰੈਕਟਲੀ ਇਹ ਫਾਰਮਿੰਗ ਨਾਲ ਲੱਗੇ ਆ, ਕੋਈ ਇਹ ਮਿਹਨਤ ਕਰ ਰਿਹਾ, ਕੋਈ ਟਰੱਕ ਚਲਾ ਰਿਹਾ, ਕੋਈ ਟਰਾਂਸਪੋਰਟ ਕਰ ਰਿਹਾ, ਕੋਈ ਹੋਰ ਕਿੱਤੇ 'ਚ ਰੁਲਿਆ। ਇਹ ਇੱਕ ਬੜਾ ਵੱਡਾ ਇੱਕ ਪਾਪੂਲੇਸ਼ਨ ਦਾ ਸੈਕਸ਼ਨ ਹੈ ਜਿਹੜਾ ਇੰਡੀਆ ਦੇ ਨਾਲ ਰਿਲੇਟਡ ਹੈ। ਸੋ ਇਹ ਇੱਕ ਬੜੀ ਚੈਲੰਜ ਹੈ ਵੀ ਜ਼ਿਮੀਂਦਾਰ ਨੂੰ ਵੀ ਖੁਸ਼ ਰੱਖਿਆ ਜਾਏ, ਉਹਨੂੰ ਪ੍ਰੋਪਰ ਪੈਸੇ ਮਿਲਣ, ਨੰਬਰ 2 ਆ ਜਿਹੜਾ ਸਿਸਟਮ ਹੈ ਇਹ ਟਰਾਂਸਪੋਰਟ ਦਾ, ਦੂਜਾ ਜਿਹੜੇ ਹੋਰ ਲੋਕ ਇਹਦੇ 'ਚ ਲੱਗੇ ਹੈ, ਲੇਬਰ ਲੱਗੀ ਹੈ, ਵੀ ਉਹਨਾਂ ਨੂੰ ਵੀ ਨੌਕਰੀ ਪ੍ਰੋਵਾਈਡ ਕੀਤੀ ਜਾਏ। ਔਰ ਤੀਜੀ ਜਿਹੜੀ ਉਹਦੇ 'ਚ ਹੈਗੀ ਹੈ ਬਈ ਇਹ ਜਿਹੜਾ ਇਹ ਆਪਣੀ ਜ਼ਮੀਨ ਆ ਵੀ ਇਹ ਇਨਵਾਇਰਮੈਂਟ ਵੀ ਬਚਾ ਕੇ ਰੱਖਿਆ ਜਾਏ, ਸੋ ਇੱਕ ਬੜਾ ਵੱਡਾ ਚੈਲੰਜ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬੈਲੈਂਸ ਕਰਨ ਵਾਸਤੇ ਗੌਰਮੈਂਟ ਨੇ ਪ੍ਰੋਪਰ ਜਿਹੜੀਆਂ ਪਾਲਿਸੀਜ਼ ਦੇਣੀਆਂ ਸੀ ਉਹ ਨਹੀਂ ਦਿੱਤੀਆਂ, ਤੇ ਹੁਣ ਕੁਛ ਪਿਛਲੇ 6 ਮਹੀਨਿਆਂ ਤੋਂ ਸਾਲ ਤੋਂ ਇਸ ਤਰ੍ਹਾਂ ਦਾ ਲੱਗਣ ਲੱਗ ਗਿਆ ਵੀ ਹੁਣ ਗੌਰਮੈਂਟ ਆਪਣਾ ਪੱਲਾ ਝਾੜ ਕੇ ਜਾਣਾ ਚਾਹੁੰਦੀ ਹੈ। ਹੁਣ ਮੈਂ ਤੁਹਾਨੂੰ ਇਹਦੇ 'ਚ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਇਸ ਗੱਲ ਨੂੰ ਸਮਝਣ ਵਾਸਤੇ ਬਈ ਗੌਰਮੈਂਟ ਨੂੰ ਐਮ ਐਸ ਪੀ ਦੇਣ 'ਚ ਕੀ ਆ, ਇਹ 5 ਚੀਜ਼ਾਂ ਨੂੰ ਰਲਾ ਕੇ ਦੇਖਣਾ ਪਏਗਾ ਜੀ। ਜੀ ਜੀ ਜੀ। ਇੱਕ ਤਾਂ ਇੰਡੀਆ ਦਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਫੂਡ ਦਾ ਜੀ, ਦੂਜਾ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 'ਚ ਬਣ ਗਿਆ ਵੀ ਹਰ ਗਰੀਬ ਨੂੰ ਉਹ ਜਿਹੜਾ ਹੈ ਬੜਾ ਸਸਤਾ ਅਨਾਜ ਦੇਣਾ। ਔਰ ਤੀਜੀ ਚੀਜ਼ ਹੈ ਵੀ ਜਿਹੜੀ ਐਫ ਸੀ ਆਈ ਹੈ ਇਹ ਜਦੋਂ ਬਣੀ ਸੀਗੀ 1964 'ਚ ਇਹਦੇ 4 ਪਰਪਸ ਸੀਗੇ। ਜੀ ਜੀ। ਇੱਕ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਕਰਨਾ, ਇੱਕ ਐਮਰਜੈਂਸੀ ਸਟਾਕ ਰੱਖਣਾ, ਇੱਕ ਐਮ ਐਸ ਪੀ ਐਜ਼ ਏ ਇਨਸੈਂਟਿਵ ਸੀਗਾ ਜ਼ਿਮੀਦਾਰ ਨੂੰ, ਤੇ ਤਾਂ ਹੀ ਆਪਾਂ ਉੱਥੋਂ ਨਿਕਲ ਸਕੇ ਹਾਂ। ਇਹ ਜਿਹੜੀ ਫੂਡ ਸਫੀਸ਼ੈਂਸੀ ਹੋਈ ਹੈ ਇਟ ਇਜ਼ ਡਿਊ ਟੂ ਦਾ ਐਮ ਐਸ ਪੀ ਐਟ ਲੀਸਟ ਇਨ ਇੰਡੀਆ, ਕਿਉਂਕਿ ਲੋਕਾਂ ਨੂੰ ਇਨਸੈਂਟਿਵ ਮਿਲਿਆ, ਉਹਨਾਂ ਨੂੰ ਪਤਾ ਸੀ ਮੈਨੂੰ ਇੰਨੇ ਪੈਸੇ ਮਿਲਣਗੇ, ਉਹਨਾਂ ਨੂੰ ਚੰਗੇ ਬੀ ਮਿਲਦੇ ਸੀ, ਰਿਸਰਚ ਚੱਲਦੀ ਸੀ ਔਰ ਬਹੁਤ ਅੱਛਾ ਕੰਮ ਹੋਇਆ, ਤੇ 1990 ਤੱਕ ਅਸੀਂ ਫੂਡ 'ਚ ਸੈਲਫ ਸਫੀਸ਼ੈਂਟ ਹੋ ਗਏ। ਔਰ ਨਾਲ ਹੀ ਐਫ ਸੀ ਆਈ ਦਾ ਇੱਕ ਹੋਰ ਸੀਗਾ ਕੰਮ ਵੀ ਇਹਨਾਂ ਨੇ ਰੈਗੂਲੇਟ ਕੰਜ਼ਿਊਮਰ ਪ੍ਰਾਈਸਿਸ ਵੀ ਕਰਦੇ ਸੀ ਵੀ ਜਦੋਂ ਕਿਤੇ ਫੂਡ ਦੀ ਘਾਟ ਹੋ ਜਾਣੀ ਉਦੋਂ ਜ਼ਿਆਦਾ ਸਟਾਕ ਰਿਲੀਜ਼ ਕਰਦੇ ਨੇ। ਹੁਣ ਆਪਾਂ ਉਹਨੂੰ ਵੀ ਬਦਲ ਕੇ ਉਹ ਜਿਹੜਾ ਸਟਾਕ ਆ ਗਵਰਨਮੈਂਟ ਤੋਂ ਕਰਕੇ ਪ੍ਰਾਈਵੇਟ ਵਾਲਿਆਂ ਨੂੰ ਦੇ ਰਹੇ ਹਾਂ, ਉੱਥੇ ਵੀ ਟਰਬਲ ਆਉਣ ਦੇ ਚਾਂਸਿਸ ਹੋ ਸਕਦੇ ਆ। ਜੀ ਜੀ। ਸੋ ਹੁਣ ਇਹਦੇ 'ਚ ਇਹ ਹੈ ਕਿ ਐਫ ਸੀ ਆਈ ਇਹ ਕਹਿੰਦੀ ਹੈ ਜੀ, ਜਿਹੜੀ ਉਹ ਰਿਪੋਰਟ ਆਪਣੀ ਓਪਨਲੀ ਕਹਿੰਦੀ ਹੈ, ਉਹਨਾਂ ਨੇ ਰਾਜ ਸਭਾ ਲੋਕ ਸਭਾ 'ਚ ਕਿਹਾ
ਬਈ ਸਾਡੇ ਹੱਥ ਖੜੇ ਆ ਉਹਨਾਂ ਉੱਤੇ 3,81,000 ਕਰੋੜ ਕਰਜ਼ਾ ਜਿਹੜਾ ਕਿ ਉਹਨਾਂ ਦੀ ਲਿਮਿਟ ਜਿਹੜੀ ਹੈ ਉਹ 5,000 ਕਰੋੜ ਦੀ ਹੈ ਸੋ ਜਿਹੜਾ ਬੈਲੈਂਸ ਉਹਨਾਂ ਦਾ ਖਰਾਬ ਹੋਇਆ ਜਿਹੜੀ ਡੈਟ ਤੇ ਜਿਹੜੀ ਕ੍ਰੈਡਿਟ ਰੇਸ਼ੋ ਹੈ ਬਹੁਤ ਖਰਾਬ ਹੈ ਅੱਛਾ ਉਹ ਕਾਰਨ ਇਹ ਦੱਸਦੇ ਆ ਕਹਿੰਦੇ ਵੀ ਜਿਹੜਾ 213 ਦਾ ਸਿਸਟਮ ਲੱਗਿਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦਾ ਜਿਹੜੀ ਕੀਮਤ ਹੈ 3 ਰੁਪਈਏ ਚੌਲ ਦੀ ਤੇ 2 ਰੁਪਈਏ ਕਣਕ ਦੀ ਪਰ ਕਿਲੋ ਉਹਨੂੰ ਕਹਿੰਦੇ ਵੀ ਇਹਨੂੰ ਵਧਾਓ ਉਹ ਪੋਲੀਟੀਸ਼ੀਅਨ ਨੂੰ ਕੀਮਤ ਵਧਣ ਨਹੀਂ ਦਿੰਦੇ ਪੋਲੀਟੀਸ਼ੀਅਨ ਇਹ ਸਮਝਦਾ ਵੀ ਸਾਡਾ ਇਹਦੇ ਨਾਲ ਵੋਟ ਖਰਾਬ ਹੁੰਦਾ ਵੋਟ ਬੈਂਕ ਖਰਾਬ ਹੁੰਦਾ ਹੁਣ ਦੇਖੋ ਚੀਜ਼ ਇਹ ਆ ਗਈ ਇੱਕ ਬੰਨੇ ਵੋਟ ਪੋਲੀਟਿਕਸ ਹੋ ਗਈ ਹਾਂਜੀ ਇੱਕ ਬੰਨੇ ਗਵਰਨਮੈਂਟ ਦੇ ਸਿਸਟਮ ਫਲਾਪ ਹੋਣ ਨੂੰ ਆਏ ਆ ਔਰ ਤੀਜੇ ਬੰਨੇ ਉਹ ਜ਼ਿਮੀਦਾਰ ਦੇ ਉਹਦੇ ਗੱਲ 'ਚ ਅੰਗੂਠਾ ਦਿੱਤਾ ਜਾਂਦਾ ਵੀ ਤੈਨੂੰ MSP ਨਹੀਂ ਦੇਣੀ ਵੀ ਤੂੰ ਇਹ ਫੂਡ ਜਿਹੜਾ ਸਾਨੂੰ ਸਸਤਾ ਵੇਚ ਜਾਂ ਬਿਲਕੁਲ ਹੀ ਨਾ ਵੇਚ ਸੋ ਇਹ ਜਿਹੜੀ ਕੰਡੀਸ਼ਨ ਹੈ ਇਹ ਬੜੀ ਇੱਕ ਇਹ ਸਮਝ ਸੋਚ ਨਾਲ ਇਹਨਾਂ ਨੂੰ ਇਹ ਪੋਲਿਸੀ ਅੱਗੇ ਬਣਾ ਕੇ ਚੱਲਣਾ ਪੈਣਾ ਨਹੀਂ ਤਾਂ ਇਹ ਜਿਹੜਾ ਕੰਮ ਹੈ ਇਹ ਖਰਾਬ ਹੋ ਜਾਣਾ ਬਾਈਓ ਸਾਹਿਬ ਮੈਂ ਆਪਾਂ ਨੂੰ ਰੁਕਣਾ ਪੈਣਾ ਇੱਕ ਛੋਟੀ ਜਿਹੀ ਬ੍ਰੇਕ ਲਈ ਅਤੇ ਉਸ ਤੋਂ ਬਾਅਦ ਆਪਾਂ ਦੁਬਾਰਾ 2013 ਦਾ ਜਿਹੜਾ ਐਕਟ ਸੀਗਾ ਉੱਤੇ FCI 'ਤੇ ਜਿਹੜਾ ਕਰਜ਼ਾ ਚੜਿਆ ਆ ਉਹਦੇ 'ਤੇ ਵੀ ਆਪਾਂ ਗੱਲ ਕਰਦੇ ਹਾਂ ਉਹਦੇ 'ਤੇ ਵੀ ਕੁਐਸਚਨ ਹੈ ਹਾਲਾਂਕਿ ਆਪਾਂ ਕਿਸੇ ਅਗਲੇ ਸੈਗਮੈਂਟ 'ਤੇ ਵੀ ਰੱਖ ਲਾਂਗੇ ਆਪਾਂ ਨੂੰ ਥੋੜ੍ਹਾ ਚਿਰ ਹੋਲਡ ਕਰਨਾ ਪੈਣਾ ਠੀਕ ਹੈ ਜੀ ਦਰਸ਼ਕੋ ਆਪਾਂ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਓਪਨ ਪਲੇਟਫਾਰਮ 'ਚ ਆਪਾਂ ਗੱਲ ਕਰ ਰਹੇ ਸੀ ਬਾਜਵਾ ਸਾਹਿਬ ਨਾਲ ਜਿਹੜੇ ਆ 3 ਕੁਐਸਚਨ ਉੱਭਰ ਕੇ ਮੋਹਰੇ ਆਏ ਆ ਕਿ 94% ਜਿਹੜਾ ਅਨਾਜ ਆ ਉਹ ਵਿਦਆਊਟ MSP ਚੱਕਿਆ ਜਾਂਦਾ ਅਤੇ ਸਰਕਾਰ ਹਾਲੇ ਵੀ ਕਹਿ ਰਹੀ ਕਿ MSP ਥੀ ਹੈ ਔਰ ਰਹੇਗੀ ਅਤੇ ਬਾਕੀ ਜਿਹੜੇ ਦੂਜੇ 2 ਇਸ਼ੂ ਨੇ ਉਹਨਾਂ 'ਤੇ ਗੱਲਾਂ ਕਰਨ ਵਾਸਤੇ ਸਾਡੇ ਨਾਲ ਬਾਜਵਾ ਸਾਹਿਬ ਜੁੜੇ ਹੋਏ ਹੈ ਉਸ ਤੋਂ ਬਾਅਦ ਆਪਾਂ ਫਿਰ ਕੰਟੀਨਿਊ ਕਰਾਂਗੇ ਪ੍ਰੋਗਰਾਮ ਦਰਸ਼ਕੋ ਹਾਂਜੀ ਬਾਜਵਾ ਸਾਹਿਬ ਹਾਂਜੀ ਆਪਾਂ ਉੱਥੇ ਗੱਲ ਕਰ ਰਹੇ ਸੀ 2013 'ਚ ਜਿਹੜਾ ਐਕਟ ਬਣਿਆ ਸੀਗਾ ਉਸ ਦੇ ਵਿੱਚ ਉਸ ਟਾਈਮ ਦੀ ਸਰਕਾਰ ਤਾਂ ਬੜੇ ਸੁਚੱਜੇ ਤਰੀਕੇ ਨਾਲ ਫਾਈਨੈਂਸ਼ੀਅਲੀ ਜਿਹੜੀ ਆਪਦੀਆਂ ਐਕਟੀਵਿਟੀਜ਼ ਨੂੰ ਬੜਾ ਚੰਗੀ ਤਰ੍ਹਾਂ ਕੰਟਰੋਲ ਕਰ ਰਹੀਆਂ ਸੀ ਕਿ ਉਹਨਾਂ ਨੂੰ ਉਸ ਵੇਲੇ ਧਿਆਨ ਨਹੀਂ ਰਿਹਾ ਕਿ ਜੇ ਅਸੀਂ ਆਹ ਐਕਟ ਬਣਾਵਾਂਗੇ ਇਹਦੇ ਵਿੱਚ ਅਸੀਂ ਫੂਡ ਤਾਂ ਅਸੀਂ ਗਰੀਬਾਂ ਨੂੰ ਥੋੜ੍ਹਾ ਸਸਤਾ ਦੇ ਦਾਂਗੇ ਪਰ ਐਟ ਦਾ ਸੇਮ ਟਾਈਮ ਸਾਡੀ FCI ਦਾ ਜਿਹੜੀ ਬੈਲੈਂਸ ਬੁੱਕ ਆ ਉਹ ਆਫ ਦਾ ਟਰੈਕ ਹੋ ਜੂਗੀ ਉਹਨਾਂ ਨੂੰ ਇਹ ਪਤਾ ਨਹੀਂ ਸੀ ਕੀ ਗੱਲ ਬਣੀ ਕਿ ਗੱਲ ਫਿਰ ਵੋਟ ਬੈਂਕ ਤੇ ਆ ਕੇ ਰੁਕਦੀ ਹੈ ਅਨੇ ਜੋ ਇਸ ਤਰ੍ਹਾਂ ਸੀ ਜੀ ਕਿਉਂਕਿ ਉਹ ਗਵਰਨਮੈਂਟ ਆਫ ਇੰਡੀਆ ਕੋਲ ਕੋਈ ਚੁਆਇਸ ਨਹੀਂ ਸੀ ਕਿਉਂਕਿ ਇਹ ਜਿਹੜਾ ਕੋਈ ਵਰਲਡ ਹੰਗਰ ਪ੍ਰੋਗਰਾਮ ਜਾਂ ਜਿੱਥੋਂ ਇਹ ਵਰਲਡ ਬੈਂਕ ਚੋਂ ਗਵਰਨਮੈਂਟ ਆਫ ਇੰਡੀਆ ਪੈਸੇ ਲੈਂਦੀ ਹੈ ਇਹ ਉਹਨਾਂ ਦੇ ਪ੍ਰੋਗਰਾਮ ਹੈ ਵੀ ਜਿਹੜੇ ਗਰੀਬ ਆਦਮੀ ਘੱਟ ਇਨਕਮ ਤੇ ਹੈ ਉਹਨਾਂ ਨੂੰ ਤੁਸੀਂ ਸਬਸਿਡਾਈਜ਼ ਫੂਡ ਦਿਓ ਜੀ ਪਰ ਉਹਦੇ ਵਿੱਚ ਕਾਰਨ ਇਹ ਹੈ ਵੀ ਉਹਦੇ ਵਿੱਚ ਕੁਛ ਇਹਨਾਂ ਨੂੰ ਲਿਖ ਦੇਣਾ ਚਾਹੀਦਾ ਸੀ ਵੀ ਐਟਲੀਸਟ ਹੋਰ ਕੁਛ ਨਹੀਂ ਤੇ ਜਿਵੇਂ ਇਨਫਲੇਸ਼ਨ ਰੇਟ ਹੈ ਪ੍ਰਾਈਸ ਇਨਕਰੀਜ਼ ਹੈ ਕੁਛ ਕਰਨੀ ਚਾਹੀਦੀ ਸੀ ਪਰ ਉਹ ਚ ਵੀ ਦੇਖੋ ਫਿਰ ਉੱਥੇ ਵੋਟ ਹੈ ਵੋਟ ਹੈ ਹਾਂਜੀ ਉਹ ਜਦੋਂ ਮੋਦੀ ਸਾਹਿਬ ਆਏ ਆ ਬਾਕੀ ਏਡੇ ਏਡੇ ਵੱਡੇ ਤੁਸੀਂ ਕੰਮ ਕਰ ਰਹੇ ਜੇ ਉਹ 13 'ਚ ਬਣਾ ਕੇ ਗਏ ਉਹ 14 ਹੀ ਤੋਂ ਗਵਰਨਮੈਂਟ ਹਾਰ ਗਈ ਚਲ ਗਈ ਜੀ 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 ਤੇ BJP ਨੂੰ ਕਿਸੇ ਨੇ ਕੋਈ ਰੋਕਿਆ ਨਹੀਂ ਹੈ ਵੀ ਤੁਸੀਂ ਇੱਥੇ ਜਿਹੜੇ 3 ਰੁਪਈਏ ਆ ਉਹਨੂੰ 7 ਰੁਪਈਏ ਕਰ ਦਿਓ ਉਹ ਫਿਰ ਵੀ 1/3, 1/4 ਆਮ ਬੰਦੇ ਨਾਲੋਂ ਉਹ ਸਸਤਾ ਹੈ ਜਾਂ ਜਿਹੜੇ ਉਹ ਗਰੀਬ ਲੋਕ ਆ ਉਹਨਾਂ ਨੂੰ ਉਸ ਗਰੀਬੀ ਚੋਂ ਕੱਢੋ ਉਹਨਾਂ ਨੂੰ ਕਿਤੇ ਨੌਕਰੀ ਦਿਓ ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਜੀ ਕਦੀ ਵੀ ਕਿਸਾਨੀ ਦੇ ਵਿੱਚ ਬਹੁਤ ਲੋਕ ਫਸਾ ਕੇ ਰੱਖਣੇ ਘੱਟ ਇਨਕਮ ਤੇ ਇਹ ਵੀ ਮਾੜਾ ਇਹਦਾ ਵੀ ਕੋਈ ਨਤੀਜਾ ਬੜਾ ਚੰਗਾ ਨਹੀਂ ਹੈ ਔਰ ਜਿਹੜਾ ਗਰੀਬ ਆਦਮੀ ਹੈ ਉਹਨੂੰ 2-4 ਰੁਪਈਏ ਚੀਜ਼ ਸਸਤੀ ਦੇ ਕੇ ਇਹ ਵੀ ਕੋਈ ਵੱਡੀ ਕੰਟਰੀ ਦੇ ਗਾਂ ਪ੍ਰੋਗਰੈਸ ਕਰਨ ਵਾਲਾ ਕੋਈ ਢੰਗ ਜਿਹਾ ਨਜ਼ਰ ਨਹੀਂ ਆਉਂਦਾ ਸੋ ਇਸ ਕਰਕੇ ਜਿਹੜਾ ਮਿਨੀਮਮ ਆਪਣਾ ਆਪਣਾ ਇਹ ਸਸਤੇ ਕੀ ਹੈ ਵੀ ਮਿਨੀਮਮ ਜਿਹੜੇ ਵਿਚਾਰੇ ਗਰੀਬ ਰਹਿ ਰਹੇ ਆ ਉਹਨਾਂ ਨੂੰ ਉੱਥੋਂ ਕੱਢੋ ਉਹਨਾਂ ਨੂੰ ਕੋਈ ਟ੍ਰੇਨ ਕਰੋ ਉਹਨਾਂ ਨੂੰ ਕੋਈ ਸਕਿੱਲ ਦਿਓ ਉਹਨਾਂ ਨੂੰ ਕੋਈ ਇੰਡਸਟਰੀ 'ਚ ਲਾਓ ਜੀ ਜੀ ਬਾਜਵਾ ਸਾਹਿਬ ਇੱਥੇ ਕੁਐਸਚਨ ਨਹੀਂ ਖੜਾ ਹੋ ਜਾਂਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਬਹੁਤ ਚੰਗੀ ਗੱਲ ਹੈ ਕਿ ਨਾਲ ਬਰਾਬਰ ਬਰਾਬਰ ਕੁਛ ਹੋਰ ਕਰੋ ਤਾਂ ਕਿ ਤੁਹਾਡਾ ਜਿਹੜਾ ਸੋਰਸ ਆਫ ਇਨਕਮ ਹੈ ਇਕੱਲਾ ਖੇਤੀ ਨਾ ਰਹਿ ਜਾਏ ਆਪਾਂ ਅਲਟਰਨੇਟਿਵ ਕੋਈ ਹੋਰ ਤਰੀਕਾ ਵੀ ਹੋਵੇ ਜਿਹਦੇ ਵਿੱਚ ਘਰ ਦੇ ਵਿੱਚ ਇਨਕਮ ਆਵੇ ਉਹ ਚੰਗੀ ਗੱਲ ਹੈ ਬਾਜਵਾ ਸਾਹਿਬ ਪਰ ਜੇ ਇਸ ਕਾਰਨ ਕਰਕੇ ਹੁਣ ਅੰਦੋਲਨ ਹੈ ਕਿ ਸਾਡੀ ਜਿਹੜੀ ਆਉਣ ਵਾਲੀਆਂ ਫਸਲਾਂ ਦੀ ਗੱਲ ਨਹੀਂ ਨਸਲਾਂ ਦੀ ਗੱਲ ਹੈ ਕਿ ਜੇ APMC ਮੰਡੀਆਂ ਨਾ ਰਹੀਆਂ ਤਾਂ ਪ੍ਰਾਈਵੇਟ ਸੈਕਟਰ ਆ ਕੇ ਪ੍ਰਾਈਸ ਨਹੀਂ ਪੂਰੀ ਦਊਗਾ ਅਤੇ ਉਸ ਤੋਂ ਬਾਅਦ ਜਿਹੜਾ ਹੈਗੇ ਕੰਟਰੈਕਟ ਫਾਰਮਿੰਗ ਐਸੈਂਸ਼ਲ ਕਮੋਡਿਟੀ ਦੇ ਵਿੱਚ ਮਹਿੰਗਾਈ ਜ਼ਿਆਦਾ ਵੱਧ ਜੂਗੀ
ਉਹ ਗਵਰਨਮੈਂਟ ਵੀ ਇਨਡਾਇਰੈਕਟਲੀ ਇਹੀ ਨਹੀਂ ਕਹਿ ਰਹੀ ਕਿ ਜੀ ਤੁਹਾਨੂੰ ਆਹ ਕੁਛ ਹੀ ਮਿਲਣਾ ਤੁਸੀਂ ਨਾਲ ਨਾਲ ਨੌਕਰੀ ਕਰੋ। ਜੇ ਆਪਾਂ ਪੰਜਾਬ ਵੱਲ ਜਾਈਏ ਜਾਂ ਪੰਜਾਬ ਵੱਲ ਜਾਈਏ ਤਾਂ ਬਹੁਤ ਸਾਰੀ ਪਾਪੂਲੇਸ਼ਨ ਹੈ ਜਿਹੜੀ ਮਾਈਗ੍ਰੇਟ ਕਰ ਰਹੀ ਬਾਹਰਲੀਆਂ ਕੰਟਰੀਆਂ 'ਚ, ਪਰ ਸਾਰੇ ਤਾਂ ਨਹੀਂ ਆ ਰਹੇ। ਪਰ ਜੇ ਆ ਕਾਨੂੰਨ ਚੰਗੀ ਤਰ੍ਹਾਂ ਇਨ ਬਿਨ ਲਾਗੂ ਹੋ ਜਾਂਦੇ ਹੈ ਤਾਂ ਜਿਹੜਾ ਅੱਜ ਚੰਗੀ ਰੋਟੀ ਖਾ ਰਿਹਾ ਬੈਠਾ ਆਪਦੇ ਘਰ ਕਿਸਾਨ, ਉਹਦੇ ਬੱਚਿਆਂ ਨੂੰ ਵੀ ਉੱਠ ਕੇ ਬਾਹਰ ਕੋਈ ਜਾਬ ਲੱਭਣੀ ਪਊਗੀ ਕਿਉਂਕਿ ਉਹਨੂੰ ਜਿਹੜੀ ਪ੍ਰਾਈਸ ਉਹ ਨਹੀਂ ਮਿਲੂਗੀ। ਇਸੇ ਕਰਕੇ ਤਾਂ ਅੰਦੋਲਨ ਹੈ ਜੀ। ਮੁਰਗੀਆਂ ਰੱਖੀਆਂ, ਛੋਟੀ ਪੋਲਟਰੀ ਕੀਤੀ ਹੈ, ਪਰ ਜਿਹੜੀ ਦੂਜੀ ਗੱਲ ਆ, ਮੈਂ ਉੱਥੇ ਸਟ੍ਰੈਸ ਕਰ ਰਿਹਾ ਸੀ ਵੀ ਠੀਕ ਹੈ ਜਦੋਂ ਚੰਗੇ ਬੀਜ ਆ ਗਏ, ਮਸ਼ੀਨਰੀ ਆ ਗਈ, ਇਹਨੇ ਅੱਗੇ ਹੀ ਬੜੇ ਲੋਕ ਜਿਹੜੇ ਆ ਇਹ ਫਾਰਮਿੰਗ ਚੋਂ ਲੇ ਆਫ ਕੀਤੇ ਕਾਇੰਡ ਆਫ, ਕਿਉਂਕਿ ਇਹਨਾਂ ਲੋਕਾਂ ਦੀ ਲੋੜ ਨਹੀਂ ਹੈ। ਪਰ ਉਹ ਜਿਹੜੀ ਗਵਰਨਮੈਂਟ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਕੋਈ ਇਹੋ ਜਿਹੀ ਪੋਲਿਸੀ ਬਣਾਉਣ ਜਿਹੜੇ ਲੋਕਾਂ ਨੂੰ ਉਹ ਸਕਿੱਲ ਦੇਣ, ਉਹਨਾਂ ਨੂੰ ਘਰ ਦੇ ਨੇੜੇ ਕਿਤੇ ਨੌਕਰੀ ਮਿਲੇ, ਅਤੇ ਉਹ ਜਿਹੜੇ ਪ੍ਰੋਗਰਾਮ ਹੈ ਉਹ ਤਾਂ ਗਵਰਨਮੈਂਟਸ ਨੇ ਹੀ ਲਾਉਣੇ ਹੈ। ਅਸੀਂ ਛੋਟੇ ਜ਼ਿਮੀਦਾਰ ਖਤਮ ਕਰਾਂਗੇ, ਆ ਜਿਹੜੀਆਂ ਵੱਟਾਂ ਖਾਲ ਵਿੱਚ ਪਏ ਆ ਇਹ ਬੰਦ ਹੋ ਜਾਣਗੇ, ਬੜੇ ਲਾਰਜ ਸਕੇਲ ਤੇ ਹੋਊਗੀ ਫਾਰਮਿੰਗ। ਪਰ ਉਹ ਇੱਥੇ ਇੱਕ ਡੇਟਾ ਹੈਗਾ ਕਿ ਉਹ ਅਮੈਰੀਕਾ 'ਚ ਕਿਸੇ ਨੇ ਕੱਢਿਆ ਵੀ ਸਿਰਫ 4 ਮਿਲੀਅਨ ਬੰਦੇ ਚਾਹੀਦੇ ਆ, ਇੰਡੀਆ ਦੀ ਸਾਰੀ ਜਿਹੜਾ ਕੰਮ ਹੈ ਉਹ ਖੇਤੀ ਦਾ ਚੱਲਦਾ, ਉਹ ਬਾਕੀ ਜਿਹੜੇ ਇੰਨੇ ਲੋਕ ਆਪਣੇ 50-60 ਕਰੋੜ ਲੋਕ ਇਹਦੇ ਨਾਲ ਲੱਗੇ ਆ, ਉਹਨਾਂ ਨੇ ਕਿੱਥੇ ਜਾਣਾ? ਇਕੱਲੇ ਉਹ ਹੀ ਨਹੀਂ ਬਾਜੋ ਸਾਹਿਬ, ਬਾਜੋ ਸਾਹਿਬ ਇੱਥੇ ਗੱਲ ਹੋ, ਇਕੱਲੇ ਉਹ ਨਹੀਂ ਹੈ। ਜਦੋਂ APMC ਮੰਡੀ ਖਤਮ ਹੋ ਗਈ ਉਦੋਂ ਆੜਤੀਆਂ ਦੇ ਬੱਚੇ ਕਿੱਥੇ ਜਾਣਗੇ, ਅਤੇ ਜਿਹੜੇ ਉੱਥੇ ਹੋਰ ਮਜ਼ਦੂਰ ਕਰਮਚਾਰੀ ਪੱਲੇਦਾਰ ਚੁੰਗੀ ਵਾਲੇ ਉਹ ਵੀ ਵਿੱਚ ਐਡ ਹੋਣੇ ਨਾ 50-60 ਕਰੋੜ ਦੇ। ਰਿਫਾਰਮ ਵਾਸਤੇ ਕੋਈ ਪਹਿਲਾਂ ਪਾਇਲਟ ਪ੍ਰੋਜੈਕਟ ਬਣਾਓ। ਖੇਤੀ ਦੇ ਕਿਹੋ ਜਿਹੀ ਚੀਜ਼ ਹੈ, 4 ਫਸਲਾਂ ਦੀ ਕਿਆ 23 ਦੀਆਂ 23 ਫਸਲਾਂ ਦਾ ਡੇਟਾ ਇੱਕ ਸਾਲ 'ਚ ਕੱਢਿਆ ਜਾ ਸਕਦਾ, ਕਿ ਹਰ ਫਸਲ 3-4 ਮਹੀਨੇ 5 ਮਹੀਨੇ ਤਿਆਰ ਹੋ ਜਾਂਦੀ ਹੈ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇੰਨੀ ਤੁਹਾਡੀ ਵਜ੍ਹਾ ਨਿਕਲੀ ਹੈ, ਤੁਸੀਂ ਤਾਰਾ ਮੀਰਾ ਲਾਓ ਇੰਨਾ ਨਿਕਲਿਆ, ਆਹ ਕੀਮਤ ਹੋਊਗੀ, ਤੁਸੀਂ ਕਣਕ ਨੂੰ ਛੱਡੋ ਇੱਥੇ ਆਓ, ਇਹਨੂੰ ਵਧਾਓ ਅਤੇ ਆਪਣੀ ਤੁਸੀਂ ਮੌਜ ਕਰੋ, ਪਰ ਅਸੀਂ ਤਾਰਾ ਮੀਰਾ ਜਿਹੜਾ ਮਿਨੀਮਮ ਆ ਉਹ ਇੰਨੇ 'ਤੇ ਲੈ ਲਾਂਗੇ। ਹਾਂਜੀ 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 ਹੁਣ ਜੇ ਮੈਨੂੰ ਤੁਸੀਂ ਕਹੋ, ਮੈਂ ਦੇਖਿਆ ਸੀ ਆਪ ਵੀ ਕਰਕੇ, ਉਹ ਟਮਾਟਰਾਂ ਦਾ ਕੰਮ ਆਇਆ ਸੀ, ਆਲੂਆਂ ਦਾ ਕੰਮ ਆਇਆ ਸੀ, ਬੜੇ ਬੜੇ ਪੈਸੇ ਲਾਤੇ, ਉਹ ਜਦੋਂ ਵੇਲਾ ਆਇਆ ਵੇਚਣ ਦਾ 1-2 ਵਾਰੀ ਵਿਕੇ, ਉਹ ਮੁੜ ਕੇ ਉਹ ਜਿਹੜੀ ਦਸੂਏ ਲਾ ਕੇ ਲੱਗੀ ਸੀਗੀ ਉਹ ਉਹਨਾਂ ਦਿਨਾਂ 'ਚ ਟਮਾਟਰ ਮੇਕਿੰਗ ਪੇਸਟ ਕਰਨੀ, ਉਹ ਮੁੜ ਕੇ ਉਹ ਘੱਟ ਵੱਧ ਹੋ ਗਿਆ ਸਿਸਟਮ, ਬੜੇ ਵਿਚਾਰੇ ਜਿਹੜੇ ਫਾਰਮਰ ਸੀ ਪਰੇਸ਼ਾਨ ਹੋਏ। ਜੀ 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 ਤੋ ਇਹ ਗਵਰਨਮੈਂਟਸ ਨੂੰ ਧਿਆਨ ਉਧਰ ਦੇਣਾ ਚਾਹੀਦਾ, ਫੁੱਲ ਫਲੈਸ਼ਡ ਐਗਰੀਕਲਚਰ ਡਿਪਾਰਟਮੈਂਟ ਹੈ, ਫੁੱਲ ਫਲੈਸ਼ਡ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈ, ਫਿਸ਼ਰੀ ਹੈ, ਹਾਰਟੀਕਲਚਰ ਹੈ, ਯੂਨੀਵਰਸਿਟੀਆਂ ਹੈਗੀਆਂ, ਰਿਸਰਚ ਐਕਸਟੈਂਸ਼ਨ ਸੈਂਟਰ ਹੈਗੇ ਆ, ਉਹਨਾਂ ਤੋਂ ਕੰਮ ਲੈ ਕੇ ਉਹਨਾਂ ਸਾਇੰਟਿਸਟ ਦੀ ਜਿਹੜੀ ਹੈਗੀ ਹੈ ਆਪਣੀ ਉਹ ਕੰਟਰੀਬਿਊਸ਼ਨ ਜਿਵੇਂ ਉਹ ਦੱਸਦੇ ਆ ਉਹਨਾਂ ਨੂੰ ਮੰਨੋ। ਹੁਣ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈਂਦੇ ਹਾਂ, ਇੱਥੇ ਇੱਥੇ ਆਪਣੇ ਕਰੋਨਾ ਆਇਆ ਅਮੈਰੀਕਾ 'ਚ, ਅਗਰ ਐਕਸਪਰਟਸ ਦੀ ਗੱਲ ਮੰਨੀ ਹੁੰਦੀ ਉਦੋਂ ਗਵਰਨਮੈਂਟ ਨੇ, ਜਿਹੜੀ ਸਿਚੁਏਸ਼ਨ 'ਚ ਅਸੀਂ ਆਏ ਇੱਥੇ ਨਹੀਂ ਸੀ ਆਉਣਾ, ਕਿਉਂਕਿ ਗਵਰਨਮੈਂਟ ਹੋਰ ਕੁਝ ਸੋਚ ਰਹੀ ਸੀ, ਐਕਸਪਰਟ ਕੁਝ ਹੋਰ ਸੋਚ ਰਹੇ ਸੀ, ਉਹ ਪੋਲਿਸੀ ਇੰਨੀ ਫਲਾਪ ਹੋਈ, ਉਹ ਇੰਨੀ ਇਕਨੋਮਿਕ ਚੀਜ਼ ਹੋਈ। ਸੋ ਇੰਡੀਆ ਦੀ ਜਿਹੜੀ ਐਗਰੀਕਲਚਰ ਪੋਲਿਸੀ ਹੈ, ਮੈਂ ਰਾਤੀ ਵੀ ਕਿਹਾ ਸੀ, ਤੋਮਰ ਸਾਹਿਬ ਕਿਸਾਨ ਹੈ, ਉਹ ਕਿਸਾਨਾਂ ਦੇ ਇੱਕ ਦਿਨ ਉੱਥੇ ਜਾ ਕੇ ਬੈਠ ਕੇ ਵੇਖਣ, ਉਹ ਵਾਕਿਆ ਗੱਲ ਸੁਣਨ, ਜਿਹੜੀਆਂ 6 ਸਟੇਟਾਂ ਦਾ ਡੇਟਾ ਉਹਨਾਂ ਨੇ ਖੁਦ ਦੱਸਿਆ ਰਾਜ ਸਭਾ 'ਚ, ਇਹਨਾਂ ਲੋਕਾਂ ਕੋਲ ਜਾ ਕੇ ਬੈਠਣ ਇਹਨਾਂ 6 ਸਟੇਟਾਂ 'ਚ। ਜੀ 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 ਉਹ ਪੰਜਾਬ ਹਰਿਆਣਾ ਦੇ ਜ਼ਿਮੀਦਾਰ ਨੂੰ ਸਟੈਂਡਰਡ ਨਾ ਬਣਾਓ, ਬਹੁਤ ਜ਼ਿਆਦਾ ਲੋਕ ਜਿਹੜੇ ਆ ਹੋਰ ਦੁਖੀ ਹੈ, ਇਹ ਤਾਂ ਵਿਚਾਰੇ ਤੁਰੇ ਜਾਂਦੇ ਆ, ਇਹਨਾਂ ਨੂੰ ਤੁਰੇ ਜਾਣ ਦਿਓ। ਨਾਲੇ ਵੱਡੀ ਗੱਲ ਹੈ, ਪੰਜਾਬ ਹਰਿਆਣੇ ਦੇ
ਜਿੰਨੀ ਉਹ ਖੁਰਾਕ ਸੈਂਟਰਲ ਪੂਲ ਨੂੰ ਦੇ ਰਿਹਾ ਜੀ, ਉਹਦੇ ਬਿਨਾਂ ਗਵਰਨਮੈਂਟ ਆਫ ਇੰਡੀਆ ਦਾ ਗੁਜ਼ਾਰਾ ਹੈ ਨਹੀਂ ਸੀਗਾ 2015-14 ਤੱਕ ਦਾ। ਅੱਜ ਵੀ ਹਾਲੇ ਉਹ ਬੜਾ ਉੱਥੇ ਦਿੰਦੇ ਆ, ਜੇ ਕਿਤੇ ਦੋ ਸੀਜ਼ਨ ਫੇਲ ਹੋ ਜਾਣ ਜੀ ਫਿਰ ਕੀ ਬਣੇਗਾ। ਬਾਜਵਾ ਸਾਹਿਬ ਆਪਣੇ ਕੋਲ ਟਾਈਮ ਅੱਜ ਆਲਮੋਸਟ ਖਤਮ ਹੈ। ਮੈਂ ਤੁਹਾਨੂੰ ਇੱਕ ਸ਼ੇਅਰ ਕਰਨਾ ਚਾਹੁੰਦਾ ਕਿ ਮੈਂ ਮਹਾਰਾਸ਼ਟਰ ਕਰੀਬ ਤੋਂ ਲੈ ਕੇ ਕਰਨਾਟਕਾ ਤੱਕ ਗਿਆ ਹਾਂ। ਉੱਥੇ ਜੇ ਤੁਸੀਂ ਕਹੋ ਤਾਂ ਕਈ ਹਜ਼ਾਰਾਂ ਕਿਲੋਮੀਟਰਾਂ 'ਚ ਫਸਲ ਦੇਖਣ ਨੂੰ ਵੀ ਨਹੀਂ ਮਿਲਦੀ ਗੀ। ਹੈ ਕਿਸਾਨ ਉਹ ਵੀ, ਉਹ ਅੱਜ ਵੀ ਬਲਦਾਂ ਨਾਲ ਹੀ ਵਾਹੀ ਕਰ ਰਹੇ ਨੇ। ਅਗੇਨ ਨੋ, ਆਪਾਂ ਕਿਸੇ 'ਤੇ ਪਿੰਨ ਪੁਆਇੰਟ ਨਹੀਂ ਕਰ ਰਹੇ, ਆਪਾਂ ਕੱਲ੍ਹ ਨੂੰ ਕੰਟੀਨਿਊ ਰੱਖਾਂਗੇ। ਇੱਕ ਦੋ ਚੀਜ਼ਾਂ ਇਹਦੇ ਵਿੱਚ ਹੋਰ ਉੱਭਰ ਕੇ ਆਈਆਂ ਜਿਹੜਾ ਦਰਸ਼ਕਾਂ ਮੂਹਰੇ ਰੱਖਾਂਗੇ ਆਪਾਂ। ਤੇ ਅੱਜ ਦਾ ਸਮਾਂ ਸਮਾਪਤ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ। ਆਪਾਂ ਫਿਰ ਮਿਲਦੇ ਹਾਂ ਕੱਲ ਨੂੰ। ਧੰਨਵਾਦ ਬਾਜਵਾ ਸਾਹਿਬ। ਦਰਸ਼ਕੋ, ਇਹ ਸਨ ਸਰਦਾਰ ਰਿਛਪਾਲ ਸਿੰਘ ਜੀ ਬਾਜਵਾ, ਸ਼ਿਕਾਗੋ ਤੋਂ ਸਾਡੇ ਨਾਲ ਜੁੜਦੇ ਨੇ। ਤੇ ਮੈਂ ਪੋਜ਼ਿਟਿਵ ਨੋਟ ਤੇ ਐਂਡ ਕਰਦਾ ਹੁੰਦਾ ਆ ਕਿ ਤਿੰਨ ਭਰਾ ਸੀਗੇ, ਹੈਗੇ ਆ ਹਾਲੇ ਵੀ ਰਾਜਸਥਾਨ ਦੇ ਇੱਕ ਪਾਰਟ, ਜਿਹੜੇ ਤਿੰਨੋਂ ਦੇ ਤਿੰਨੋਂ ਇੰਜੀਨੀਅਰ ਮਾਂ ਬਾਪ ਨੇ ਬਣਾਏ, ਲੇਕਿਨ ਬੜੀ ਕੰਪੀਟੀਸ਼ਨ 'ਤੇ ਕਲੀਅਰ ਨਹੀਂ ਹੋ ਸਕੇ। ਪਰ ਉਹਨਾਂ ਨੇ ਮਿਲਟਰੀ ਮਸ਼ਰੂਮ ਦੀ ਟ੍ਰੇਨਿੰਗ ਲਈ ਕਿੱਦਾਂ ਉਗਾਉਣੀ ਹੈ ਨੈਨੀਤਾਲ ਜਾ ਕੇ, ਅਤੇ ਅੱਜ ਉਹ 15-20 ਲੱਖ ਦਾ ਟਰਨਓਵਰ ਕਰ ਰਹੇ ਆਪਦੇ ਘਰ ਬੈਠੇ। ਸੋ ਜਜ਼ਬਾ ਰੱਖੋ, ਕਿਤੇ ਨਾ ਕਿਤੇ ਕਾਮਯਾਬੀ ਜ਼ਰੂਰ ਮਿਲੂਗੀ। ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ, ਆਪਦਾ ਬਹੁਤ ਖਿਆਲ ਰੱਖੋ। ਅੱਜ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਅਤੇ ਸ਼ਬਾ ਖੈਰ।